Sat Shri Akal, good evening, viewers. Welcome to my show on PBC The Voice. I hope you all had a good week last week. Thank you so much for appreciating my shows. This is going to be my third show on PBC. ਜਿੱਦਾਂ ਕਿ ਮੈਂ ਪਹਿਲੇ ਵੀ ਤੁਹਾਡੇ ਨਾਲ ਗੱਲਬਾਤ ਕੀਤੀ ਸੀਗੀ ਕਿ ਮੈਂ ਟੱਚ ਕਰਾਂਗੀ ਉਹਨਾਂ ਇਸ਼ੂਜ਼ ਨੂੰ ਜਿਹੜੀ ਸਾਡੀ ਕਮਿਊਨਿਟੀ ਨੂੰ ਸਾਡੀ ਸੁਸਾਇਟੀ ਨੂੰ ਮੈਟਰ ਕਰਦੇ ਹੈ irrespective of the gender or age group. ਇਹ ਨਹੀਂ ਹੈਗਾ ਕਿ ਇਹ ਮਰਦਾਂ ਨੂੰ ਹੀ ਟਾਰਗੇਟ ਕਰਦੀ ਹੈ ਜਾਂ ਔਰਤਾਂ ਨੂੰ ਕਰਦੀ ਹੈ, ਬੱਚੇ ਵੀ। ਅੱਜ ਦਾ ਜਿਹੜਾ ਮੈਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਟੌਪਿਕ ਲੈ ਕੇ ਆਈ ਹਾਂ ਉਹ ਹੈਗਾ ਐਲਕੋਹਲ ਤੇ। ਜਿਹੜੇ ਮੇਰੇ ਗੈਸਟ ਨੇ ਉਹਨਾਂ ਨੂੰ ਕੋਈ ਜ਼ਿਆਦਾ ਇੰਟਰੋਡਕਸ਼ਨ ਦੀ ਜ਼ਰੂਰਤ ਨਹੀਂ ਹੈ, ਫਿਰ ਵੀ ਮੈਂ ਤੁਹਾਨੂੰ ਉਹਨਾਂ ਬਾਰੇ ਥੋੜਾ ਬਹੁਤ ਕੁਝ ਦੱਸਦੀ ਹਾਂ। ਉਹਨਾਂ ਦਾ ਨਾਮ ਹੈਗਾ ਜੈਜ਼ ਰਾਏ। ਹੀ ਇਜ਼ ਐਨ ਐਲਕੋਹਲਿਕ। ਹੀ ਇਜ਼ ਇਨ sobriety from past 14 years. ਇਹਨਾਂ ਨੂੰ ਇਹਨਾਂ ਦੇ ਕੰਮ ਲਈ 2019 ਵਿੱਚ ਪੁਆਇੰਟਸ ਆਫ ਲਾਈਟ ਅਵਾਰਡ ਦਿੱਤਾ ਸੀਗਾ ਪ੍ਰਾਈਮ ਮਿਨਿਸਟਰ ਆਫ ਯੂਕੇ ਬੋਰਿਸ ਜੌਨਸਨ ਨੇ। 2016 ਚ ਇਹਨਾਂ ਨੂੰ ਯੂਐਸ ਦੇ ਅੰਦਰ ਇਨਵਾਈਟ ਕੀਤਾ ਗਿਆ ਸੀਗਾ ਬਾਈ ਯੂਨਾਈਟਿਡ ਨੇਸ਼ਨਸ। 2021 ਚ ਇਹਨਾਂ ਨੂੰ ਕੁਈਨ ਨੇ OBE ਨਾਲ ਸਨਮਾਨਿਤ ਕੀਤਾ, ਜੋ ਜੈਜ਼ ਨੇ ਐਲਕੋਹਲ ਤੋਂ ਆਪਣੇ ਲੈਸਨਸ ਲਰਨ ਕਰਕੇ ਸਪੋਰਟ ਆਪਣੀ ਕਮਿਊਨਿਟੀ ਨੂੰ ਦਿੱਤੀ। I would like to welcome my very special guest this evening, Jazz Rai. Hi Jazz, how are you? Hi Tina, hi, thank you. Thank you so much for joining me. No, it's a pleasure and thank you. Thank you for having me. Thanks Jazz. Tell my viewers a little bit about yourself. Yeah, I'm And a Sorry. And the kind of work you do. Yeah. First of all, I'm a recovering alcoholic, and I'll be celebrating 14 years soon. And I came into recovery in 2009, and when I came into recovery, I was quite broken. I didn't know which way to turn, and my life was a mess. I've been very blessed. Marriage has blessed me with a good support network and helped me reconnect with my faith through the work I do and through the fellowship as well. And, in 2016, I was able to set up the Seek Recovery Network, where I shared my experience with like-minded people and gave them hope. And I think when I shared and other people shared, it gave other alcoholics, other addicts encouragement as well to come forward, and they wanted to share and help other people as well. So the journey began in 2016 with the Seek Recovery Network, and with Guru's blessings, we've been recognised with the government, been invited to the UN, like you said, and we've been able to spread the message of hope. Jazz, ਮੈਨੂੰ ਇਹ ਦੱਸੋਗੇ how young you were when you started drinking? ਮੈਂ 17 ਸਾਲ ਦਾ ਸੀਗਾ ਜਦੋਂ ਪਹਿਲਾਂ ਸ਼ਰਾਬ ਪੀਤੀ। ਮੈਂ ਕਾਲਜ 'ਚ ਪੜ੍ਹਦਾ ਹੁੰਦਾ ਸੀਗਾ ਤੇ ਸਾਡੇ ਨਾਲ ਇੱਕ ਪਬ ਸੀਗਾ ਉੱਥੇ ਕਾਲਜ ਦੇ, ਤੇ ਉੱਥੇ ਮੈਂ ਗਿਆ ਸੀਗਾ। ਮੇਰੇ ਇੱਕ ਫਰੈਂਡ ਦੇ ਬਰਥਡੇ ਸੀਗੇ ਤੇ ਉੱਥੇ ਮੈਂ ਪਹਿਲੀ ਵਾਰੀ ਬੀਰ ਦਾ ਗਲਾਸ ਇੱਕ 65 ਪੀਤਾ ਸੀਗਾ। ਸੋ 17 ਸਾਲ ਦੀ ਉਮਰ ਤੋਂ ਫਿਰ ਮੈਂ ਸ਼ੁਰੂ ਹੋ ਪਿਆ। ਕਾਲਜ ਪੜ੍ਹਦੇ ਸੀਗੇ ਤੇ ਤੁਹਾਡੇ ਵਿਊਜ਼ ਨੂੰ ਪਤਾ ਹੋਣਾ ਕਿ ਦਿਨਾਂ ਤੇ ਡੇ ਟਾਈਮਸ ਜਿਹਨੂੰ ਕਹਿੰਦੇ ਸੀਗੇ ਪ੍ਰੋਗਰਾਮ ਹੁੰਦੇ ਸੀਗੇ, ਤੇ ਉੱਥੇ ਜਾਣਾ ਤੇ ਉੱਥੇ ਪੀ ਲੈਣੀ ਤੇ ਨੱਚਣਾ ਟੱਪਣਾ। ਤੇ ਜਦੋਂ ਘਰ ਦਾ ਟਾਈਮ ਹੁੰਦਾ ਸੀਗਾ ਤੇ ਘਰ ਨੂੰ ਅਸੀਂ ਲੈ ਜਾਂਦੀ ਸੀਗੀ, ਉਤਰ ਜਾਂਦੀ ਸੀਗੀ ਥੋੜ੍ਹੀ ਬਹੁਤੀ, ਜਾ ਕੇ ਸਿੱਧਾ ਹੀ ਬੈੱਡ 'ਚ ਪੈ ਜਾਣਾ, ਕਹਿਣਾ ਵੀ ਥੱਕੇ ਆ। ਸੋ ਇੱਦਾਂ ਹੀ ਹੌਲੀ ਹੌਲੀ ਵੱਧਦੀ ਤੇ ਕੰਮ ਇੰਨਾ ਜ਼ਿਆਦਾ ਵੱਧ ਗਿਆ ਜਦੋਂ 2008 ਦੇ ਵਿੱਚ ਮੈਂ ਡਰਿੰਕ ਡਰਾਈਵ ਦੇ ਵਿੱਚ ਤੀਜੀ ਵਾਰੀ ਮੈਂ ਫਰਮਾਇਆ ਸੀਗਾ। ਉਦੋਂ ਮੇਰਾ ਬੋਤਲ ਇੱਕ ਵੋਡਕੇ ਦੀ ਮੈਂ ਪੀਂਦਾ ਸੀਗਾ ਦਿਹਾੜੀ ਦੀ, ਤੇ ਐਂਡ ਤੇ ਲੀਟਰ ਤੱਕ ਪਹੁੰਚ ਗਿਆ ਸੀਗਾ। ਜੈਜ਼, ਜਿਹੜੀ ਤੁਹਾਡੀ ਜਰਨੀ ਰਹੀ ਹੈ, ਰਾਈਟ, ਇਟ ਹੈਜ਼ ਬੀਨ ਵੈਰੀ ਇਮੋਸ਼ਨਲ ਵਿਦ ਫਿਊ ਇਮੋਸ਼ਨਲ ਟਰਮੋਇਲਸ। ਤੁਸੀਂ ਮੈਨੂੰ ਇਹ ਦੱਸੋ ਕਿ ਜਿਹੜੀ ਤੁਹਾਡੀ ਫੈਮਿਲੀ ਸੀਗੀ, ਜਿਹੜੀ ਤੁਸੀਂ ਡਰਿੰਕਿੰਗ ਸਟਾਰਟ ਕੀਤੀ, ਉਹ ਆਊਟ ਆਫ ਪੀਅਰ ਪ੍ਰੈਸ਼ਰ ਕੀਤੀ ਕਿ ਫੈਮਿਲੀ ਦੀ ਕੁਝ ਜਿਹੜਾ ਤੁਸੀਂ ਐਜ਼ ਅ your upbringing, was it a learned behavior in the family? I think ਮੇਰੇ ਫਾਦਰ ਉਹਨੂੰ ਵੀ ਪ੍ਰੋਬਲਮ ਸੀਗੀ ਹੈ ਨਾ ਸ਼ਰਾਬ ਦੀ। ਸੋ ਮੈਂ ਇਹ ਤਾਂ ਨਹੀਂ ਕਿਸੇ ਨੂੰ ਵੀ ਬਲੇਮ ਦੇ ਸਕਦਾ ਕਿ ਮੇਰੇ ਫਾਦਰ ਦਾ ਕਸੂਰ ਸੀਗਾ ਜਾਂ ਸੁਸਾਇਟੀ ਦਾ ਕਸੂਰ ਸੀਗਾ, ਕਿਉਂਕਿ ਮੇਰੇ 2 ਭੈਣਾਂ ਆ ਤੇ ਇੱਕ ਭਰਾ ਆ,
ਤੇ ਮੇਰੇ ਭਰਾ ਨੇ ਤਾਂ ਕਦੇ ਪੀਤੀ ਨਹੀਂ ਹੈ ਔਰ ਮੂੰਹ ਨਹੀਂ ਲਾਇਆ, ਮੂੰਹ ਨਹੀਂ ਲਾਈ ਸ਼ਰਾਬ। ਮੇਰੇ ਤੋਂ 5 ਸਾਲ ਛੋਟਾ ਆ। ਤੇ ਮੇਰੀ ਸਿਸਟਰਸ ਵੀ ਆ, ਤੇ ਉਹ ਵੀ ਨਹੀਂ ਪੀਂਦੀਆਂ। ਪਰ ਮੇਰਾ ਕਹਿਣ ਦਾ ਮਤਲਬ ਹੈ ਕਿ ਮੈਂ ਆਪਣੀ upbringing ਨੂੰ ਨਹੀਂ ਬਲੇਮ ਦਿੰਦਾ। ਇਹ ਮੇਰੇ 'ਚ ਇੱਕ ਕਮਜ਼ੋਰੀ ਸੀਗੀ ਜਾਂ ਮੇਰੇ 'ਚ ਇੱਕ ਘਾਟ ਸੀਗੀ, ਜਿਹੜੀ ਮੈਂ ਆਪਣੇ ਆਪ 'ਚ ਮਹਿਸੂਸ ਕਰਦਾ ਸੀਗਾ। ਤੇ ਜਦੋਂ ਮੈਂ ਸ਼ਰਾਬ ਪੀਤੀ ਪਹਿਲੀ ਵਾਰੀ, ਤੇ ਉਹਦਾ ਜਿਹੜਾ ਸਵਾਦ ਸੀਗਾ, ਸਵਾਦ ਤਾਂ ਮੈਨੂੰ ਲੱਗਾ ਨਹੀਂ, ਨਾ ਐਂਡ ਤੇ ਮੈਨੂੰ ਸਵਾਦ ਲੱਗਦਾ ਸੀਗਾ। ਸੋ ਮੈਂ ਕਿ ਤੁਹਾਨੂੰ ਸਾਰਿਆਂ ਨੂੰ ਤਕਰੀਬਨ ਪਤਾ ਹੈ ਨਾ ਕਿ ਕੌੜੀ ਆ ਸ਼ਰਾਬ। ਤੇ ਪਰ ਮੈਨੂੰ ਉਹਦਾ ਜਿਹੜਾ ਇਫੈਕਟ ਸੀਗਾ, ਜਿਹੜਾ ਉਹਦਾ ਸਰੂਰ ਸੀਗਾ, ਉਹ ਮੈਂ ਇੰਜੋਏ ਕਰਦਾ ਸੀਗਾ। ਜਦੋਂ ਪੀ ਕੇ ਮੈਂ ਆਪਣੇ ਜਿਹੜਾ ਕੁਛ ਮੈਂ ਬਣਨਾ ਚਾਹੁੰਦਾ ਸੀਗਾ ਮੈਂ ਆਪਣੇ ਆਪ ਦੇ ਵਿੱਚ, ਤੇ ਉਹ ਮੈਂ ਸਮਝਦਾ ਸੀਗਾ ਮੈਂ ਸ਼ਰਾਬ ਪੀ ਕੇ ਮੈਂ ਕਰ ਸਕਦਾ ਹਾਂ। ਸੋ ਮੈਂ ਨਾ ਤਾਂ ਮੈਂ ਸੁਸਾਇਟੀ ਨੂੰ ਦਿੰਦਾ ਇਹ ਬਲੇਮ, ਨਾ ਮੈਂ ਆਪਣੇ ਘਰਦਿਆਂ ਨੂੰ ਕਿਸੇ ਨੂੰ ਬਲੇਮ ਦਿੰਦਾ। ਇਹ ਮੇਰਾ ਆਪਣਾ ਕਸੂਰ ਸੀਗਾ। ਅੱਜ ਤੁਸੀਂ ਇਸ ਚੀਜ਼ ਨੂੰ ਅਕਨੋਲੇਜ ਕਰਦੇ ਹੋ ਕਿ ਉਹ ਸੋਸਾਈਟਲ ਪ੍ਰੈਸ਼ਰ ਨਹੀਂ ਸੀਗਾ, ਜਾਂ ਹੂੰ। ਤੁਸੀਂ ਕਿਸੇ ਨੂੰ ਕਰਦੇ because of your age maturity and the probably you're in that where you are able to rationalize at that point. Did you feel that way, or was it different at that point when you were drinking? At that point, I thought I was enjoying it right up until till the end. I thought I was enjoying it. Um, and can I just say, that just because I didn't feel any peer pressure of my family circumstances, to me, were okay, doesn't mean that someone else, we come across people that do have experienced peer pressure, have experienced traumas that led to them to the drink. And it's only when they come into therapy or they go into treatment or they have a self realization what it was that they acknowledge these traumas. So for me, you know, I think it was just realizing, and it was when I stopped drinking actually as well, because when I was actually drinking and I was getting caught drink driving, doing all this crazy things as well, I just thought that was normal behavior. It was only when I stopped drinking did I realize the pain and the misery that I caused, especially to my loved ones, my wife, my children, my mum, my sisters, even my close friends. They tried their best, but I just kept pushing them away and carrying on. Because you started drinking at such a tender age of your life, 17. uh, One enters the teenage years, and that is kind of a, building years of your career. Do you think so ਉਸ ਟਾਈਮ ਤੇ ਜਿਹੜੇ ਮਾਈਲਸਟੋਨ ਸੀਗੇ ਲਾਈਫ ਦੇ, ਜਿਹੜੇ academia ਸੀਗਾ, ਉਹ ਇੰਪੈਕਟ ਹੋਇਆ? You were not able to achieve your full potential because of your alcohol? ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ ਹੈ ਕਿ ਮੈਂ 17 ਸਾਲ ਦੀ ਉਮਰ 'ਚ ਮੈਂ ਸ਼ੁਰੂ ਕੀਤੀ ਸ਼ਰਾਬ ਪੀਣੀ, ਤੇ ਮੈਂ 26 ਸਾਲ ਦੇ ਵਿੱਚ ਜਦੋਂ ਮੈਂ 26 ਸਾਲ ਦਾ ਸੀਗਾ, ਤੇ ਮੈਂ ਐਲਕੋਹਲਿਕ, ਮੈਨੂੰ ਇਹ ਪਤਾ ਲੱਗ ਗਿਆ ਸੀ ਕਿ ਮੈਂ ਐਲਕੋਹਲਿਕ ਹਾਂ। ਜਾਂ ਮੈਂ ਇਸ ਚੀਜ਼ ਨੂੰ ਇਹਦਾ ਅਹਿਸਾਸ ਨਹੀਂ ਕੀਤਾ, ਐਕਨੋਲਜ ਨਹੀਂ ਕੀਤਾ ਜਾਂ ਐਕਸੈਪਟ ਨਹੀਂ ਕੀਤਾ। ਪਰ ਮੈਨੂੰ ਡਾਕਟਰਾਂ ਨੇ, ਮੇਰੇ ਘਰਦਿਆਂ ਨੇ ਵੀ, ਸਾਰਿਆਂ ਨੇ ਕਹਿ ਦਿੱਤਾ ਸੀਗਾ। ਸੋ 17 ਸਾਲ ਤੋਂ 26 ਸਾਲ ਦੀ ਉਮਰ ਦੇ ਵਿੱਚ I think I missed out। ਪਰ ਉਹ ਤੋਂ ਬਾਅਦ ਜਿਹੜਾ ਕੁਛ ਮੈਂ ਮਿਸ ਆਊਟ ਕੀਤਾ, ਜਾਂ ਜਿਹੜੇ ਮਾਈਲਸਟੋਨਸ ਤੁਸੀਂ ਗੱਲ ਕੀਤੀ ਆ, ਉਹਨਾਂ 'ਚ ਬਹੁਤ ਮੈਂ ਮਾਈਲਸਟੋਨ ਮਿਸ ਕੀਤੇ। ਮੈਂ ਆਪਣੇ ਬੱਚਿਆਂ ਦੇ ਬਰਥਡੇ ਮਿਸ ਕੀਤੇ, ਬੱਚਿਆਂ ਨੂੰ ਮੇਰੀ ਡੋਟਰ ਦੇ ਤੇ ਬੋਏ ਦੇ ਜਿਹੜੇ ਐਕਟੀਵਿਟੀਜ਼ ਕਰਦੇ ਸੀਗੇ ਸਕੂਲ ਦੇ ਵਿੱਚ, ਉਹਨਾਂ ਦੇ ਵਿੱਚ ਕਦੇ ਮੈਂ ਹਿੱਸਾ ਨਹੀਂ ਲਿਆ। ਕਈ ਵਿਆਹ ਸ਼ਾਦੀਆਂ ਮੈਂ ਮਿਸ ਕੀਤੀਆਂ, ਕਈ ਅਖੰਡ ਪਾਠ ਮਿਸ ਕੀਤੇ। ਸੋ ਬਹੁਤ ਕੁਛ ਮੈਂ ਮਿਸ ਕੀਤਾ। ਸਭ ਤੋਂ ਵੱਡੀ ਚੀਜ਼ ਮੈਂ ਆਪਣੇ ਘਰ, ਆਪਣੀ ਘਰ ਵਾਲੀ ਨਾਲ ਨਹੀਂ ਬੈਠਾ, ਜਿੱਥੇ ਉਹਦੇ ਦੁੱਖ ਸੁੱਖ ਸੁਣਨੇ ਸੀਗੇ ਜਾਂ ਆਪਣੀ ਮਾਂ ਦੇ ਦੁੱਖ ਸੁੱਖ ਸੁਣਨੇ ਸੀਗੇ, ਤੇ ਮੈਂ ਉਹ ਨਹੀਂ ਕਦੇ ਸੀ ਸੁਣ ਸਕਦਾ। ਸੋ ਬਹੁਤ ਚੀਜ਼ਾਂ ਮੈਂ ਮਿਸ ਆਊਟ ਕੀਤੀਆਂ, ਪਰ ਬੰਦਾ ਉਸ ਵੇਲੇ ਰੀਅਲਾਈਜ਼ ਨਹੀਂ ਕਰਦਾ। ਮੈਂ ਕੁਛ ਉਹਨਾਂ ਹੀ ਲਾਈਫ ਦੇ ਐਕਸਪੀਰੀਐਂਸਿਸ ਵੱਲ ਜਾਣਾ ਚਾਹੂੰਗੀ। ਔਨ ਰਿਫਲੈਕਸ਼ਨ, what do you think, what was happening? ਤੇ ਤੁਸੀਂ ਕੁਛ ਆਪਣੇ ਐਕਸਪੀਰੀਐਂਸਿਸ ਸ਼ੇਅਰ ਕਰੋਗੇ ਵਿਊਅਰਸ ਦੇ ਨਾਲ ਕਿ what were you doing that time? What I was just, ਮੈਂ ਆਪਣੇ 'ਚ I was thought I was living the dream। ਨਸ਼ੇ ਦੇ ਵਿੱਚ ਮੈਂ ਇੰਜੋਏ ਕਰਦਾ ਸੀਗਾ ਆਪਣੇ ਆਪ ਨੂੰ। ਮੈਨੂੰ ਪੰਜਾਬੀ ਮਿਊਜ਼ਿਕ ਦਾ ਬਹੁਤ ਸ਼ੌਂਕ ਸੀਗਾ, ਮੈਂ ਤਬਲਾ ਵਜਾ ਲੈਂਦਾ ਸੀਗਾ। ਸੋ ਤੇ ਮੈਂ ਭੰਗੜੇ ਸ਼ੋਆਂ 'ਚ ਜਾਣਾ, ਕੋਈ ਕਲਾਕਾਰ ਨੇ ਇੰਡੀਆ ਤੋਂ ਆਉਣਾ ਤੇ ਉੱਥੇ ਚਲ ਜਾਣਾ, ਤੇ ਆਪਣੇ ਫਰੈਂਡਾਂ ਮਿੱਤਰਾਂ ਨਾਲ ਇੱਥੇ ਪੱਬਾਂ ਕਲੱਬਾਂ ਨੂੰ ਜਾਣਾ, ਘੁੰਮਣਾ ਫਿਰਨਾ। ਆਪਣੇ ਚੀਜ਼ਾਂ ਤੋਂ ਮੈਂ ਇੰਜੋਏ ਕਰਦਾ ਸੀਗਾ, ਤੇ ਕੰਮ ਵੀ ਕਰਦਾ ਸੀਗਾ। ਕੰਮ ਤੋਂ ਮੈਂ ਦਿਹਾੜੀਆਂ ਬਹੁਤ ਭੰਨਣ ਲੱਗ ਪਿਆ ਸੀਗਾ। ਵਿੱਚ ਵਿਚਾਲੇ ਐਂਡ ਦੇ ਵਿੱਚ ਤਾਂ ਮੈਂ ਫਿਰ ਕੰਮ ਤੇ ਗਿਆ ਹੀ ਨਹੀਂ ਫਿਰ ਕਈ ਮਹੀਨੇ। ਸੋ ਹੁਣ ਗੱਡੀ ਤੀਜੀ ਵਾਰੀ ਡਰਿੰਕ ਡਰਾਈਵ
'ਚ ਫਰ ਹੋਣਾ ਕੋਈ ਮਾਮੂਲੀ ਜਿਹੀ ਗੱਲ ਨਹੀਂ ਹੈ। ਸੋ ਇਹ ਬੰਦਾ ਸੋਚਦਾ ਨਹੀਂ ਹੈ ਕਿ ਮੈਂ ਕੀ ਕਰਦਾ। ਆਪਣੀ ਜਿੱਤੋਂ ਤਾਂ ਮੇਰੇ ਦਿਮਾਗ ਦੇ ਵਿੱਚ ਇਹ ਸੀਗਾ ਕਿ ਮੈਂ ਇੰਜੋਏ ਕਰਦਾ ਹਾਂ, ਪਰ ਮੈਂ ਤਾਂ ਆਪਣੇ ਆਪ ਨੂੰ ਆਪਣੀ ਲਾਈਫ ਨੂੰ ਇੱਕ ਕਿਸਮ ਦਾ ਬਰਬਾਦ ਕਰਦਾ ਸੀਗਾ। ਜਿਹੜੇ ਫਾਈਨੈਂਸ਼ੀਅਲ ਕਨਸਟ੍ਰੇਂਟ ਸੀਗੇ ਉਸ ਟਾਈਮ ਤੇ ਆਬਵੀਅਸਲੀ ਇੰਪੈਕਟ ਤਾਂ ਪਿਆ ਹੋਣਾ, ਕਿਉਂਕਿ ਤੁਸੀਂ ਇੰਨੀ ਯੰਗ ਏਜ 'ਚ ਪੈ ਗਏ ਸੀ, ਤਾਂ ਉਹ ਜਿੱਦਾਂ ਫੈਮਿਲੀ ਕਿੱਦਾਂ ਕੋਪ ਕਰਦੀ ਸੀ ਤੁਹਾਡੇ ਬਿਹੇਵੀਅਰ ਨੂੰ, ਫਾਈਨੈਂਸ਼ੀਅਲ ਕਨਸਟ੍ਰੇਂਟਸ ਨੂੰ? ਕੁਛ ਤੁਸੀਂ ਆਪਣੇ ਐਕਸਪੀਰੀਐਂਸਸ ਦੱਸਣਾ ਚਾਹੋ, ਵਿਊਅਰਸ ਨਾਲ ਸ਼ੇਅਰ ਕਰਨਾ ਚਾਹੋ? ਦੇਖੋ ਮੈਂ 26 ਕੁ ਸਾਲ ਦੀ ਉਮਰ ਤੱਕ ਸਾਡੇ ਕੋਲ ਦੁਕਾਨ ਸੀਗੀ, ਸ਼ਾਪ ਫੈਮਿਲੀ ਬਿਜ਼ਨਸ ਸੀਗੀ। ਉਹ ਫਿਰ ਵੇਚਣੀ ਪਈ ਕਿਉਂਕਿ ਮੇਰਾ ਬ੍ਰਦਰ ਉਹ ਨਹੀਂ ਸੀ ਚਲਾਉਣੀ ਚਾਹੁੰਦਾ, ਉਹਨੂੰ ਜੋਬ ਮਿਲ ਗਈ ਸੀਗੀ। ਘਰ ਵਾਲੀ ਕਹਿੰਦੀ ਮੈਂ ਨਹੀਂ ਇਕੱਲੀ ਨਹੀਂ ਚਲਾਉਣੀ, ਸੋ ਉਹ ਸ਼ਾਪ ਵੇਚਣੀ ਪਈ। ਸ਼ਾਪ ਸੋਹਣੀ ਚੱਲਦੀ ਸੀਗੀ, ਤਾਂ ਉਹ ਵੀ ਕਿਸਮ ਦੇ ਫਾਈਨੈਂਸ਼ੀਅਲ ਅਸੀਂ ਸਫ਼ਰ ਕੀਤਾ, ਵੇਚਣੀ ਪਈ। ਸੋ ਕੰਮ ਤੋਂ ਮੈਂ ਟਾਈਮ ਬਹੁਤ ਪਾਉਂਦਾ ਸੀਗਾ, ਕਈ ਮਹੀਨੇ ਮਹੀਨੇ ਕੰਮ ਤੇ ਨਹੀਂ ਜਾਣਾ, ਰਾਈਟ। ਸੋ ਓਬਵੀਅਸਲੀ ਫਾਈਨੈਂਸ਼ੀਅਲੀ ਮਾਇਆ ਪੱਖੋਂ, ਪੈਸੇ ਪੱਖੋਂ ਘਰ ਦੇ ਵਿੱਚ ਘਰ ਵਾਲੀ ਨੂੰ ਇਕੱਲੀ ਦੇ ਫਿਰ ਔਖਾ ਸੀਗਾ, ਬੱਚੇ ਵੀ ਪਾਲਣੇ, ਘਰ ਦਾ ਵੀ ਘਰ ਵੀ ਚਲਾਉਣਾ। ਸੋ ਉੱਧਰੋਂ ਮੰਮ ਤੇ ਮੇਰੇ ਘਰ ਦੇ ਵੀ ਬੜੇ ਤੰਗ ਹੁੰਦੇ ਸੀਗੇ ਕਿ ਇਹ ਕਰਦਾ ਕੀ ਹੈ। ਜਿੱਦਾਂ ਕੁਛ ਐਸੇ ਅਨਯੂਜੂਅਲ ਐਕਸਪੀਰੀਐਂਸ ਆਮ ਸ਼ੋਰ ਤੁਸੀਂ ਐਕਸਪੀਰੀਐਂਸ ਕੀਤੇ ਹੋਣੇ, ਸਲੀਪਲੈਸ ਨਾਈਟਸ, ਨਾਈਟਸ ਔਨ ਦ ਰੋਡਸ। ਜੇ ਅੱਜ ਤੁਸੀਂ ਲਾਈਫ ਨੂੰ ਕੰਪੇਅਰ ਕਰੋ ਫਰੋਮ ਵੇਅਰ ਯੂ ਵਰ ਟੂ ਵੇਅਰ ਯੂ ਨਾਓ, ਕੈਨ ਯੂ ਸੀ ਅ ਡਿਫਰੈਂਸ? ਸੀ ਨਾ ਡਿਫਰੈਂਸ। ਮੈਂ ਜੇ ਤੁਸੀਂ ਮੈਨੂੰ ਸਹੀ ਪੁੱਛੋ ਪੰਜਾਬੀ ਦੇ ਵਿੱਚ ਜਾਂ ਇੰਗਲਿਸ਼ ਦੇ ਵਿੱਚ, ਮੇਰੇ ਕੋਲ ਕੋਈ ਲਫ਼ਜ਼ ਨਹੀਂ ਹੈ ਜਿਹੜਾ ਮੈਂ ਉਸ ਸਮੇਂ ਨੂੰ ਤੇ ਅੱਜ ਦੇ ਸਮੇਂ ਨੂੰ ਕੰਪੇਅਰ ਕਰਾਂ। ਜੇ ਉਹਨਾਂ ਨੂੰ ਤੋਲਣਾ ਹੋਵੇ ਤਾਂ ਤੁਸੀਂ ਤੋਲ ਹੀ ਨਹੀਂ ਸਕਦੇ। ਨਰਕ ਸੀਗਾ ਇੱਕ ਮੇਲੇ, ਇੱਕ ਸਿੰਪਲ ਮੈਂ ਤਾਂ ਇਹੀ ਕਹੂੰਗਾ। ਜਦ ਮੈਂ ਪਿੱਛੇ ਦੇਖਦਾ, ਰਿਫਲੈਕਟ ਕਰਦਾ, ਤੇ ਉਹ ਇੱਕ ਕਿਸਮ ਦਾ ਨਰਕ ਸੀਗਾ। ਉਹ ਇਹ ਤੋਂ ਪਰੇ ਤਾਂ ਮੈਂ ਕੁਝ ਕਹਿ ਨਹੀਂ ਸਕਦਾ। ਮੈਂ ਆਪਣੀ ਚੀਜ਼ ਤੋਂ ਮੈਂ ਇੰਜੋਏ ਕਰਦਾ ਸੀਗਾ। ਇੱਕ ਨਰਕ ਦੀ ਜ਼ਿੰਦਗੀ ਸੀਗੀ ਉਹ। ਮੈਂ ਹੁਣ ਚੱਲਦੀ ਹਾਂ ਕਿ ਅੱਜ ਦੇ ਕਰੰਟ ਕਲਾਈਮੇਟ ਤੇ ਤੁਸੀਂ ਦੇਖੋ ਕਿ ਅੱਜ ਜਿਹੜਾ ਸਾਡਾ ਯੂਥ ਹੈ, ਈਵਨ ਜਿਹੜੀਆਂ ਸਾਡੀਆਂ ਹੋਮ ਮੇਕਰਸ ਫੀਮੇਲਸ ਹੈ, ਈਵਨ ਦੇ ਡੂ ਡਰਿੰਕ। ਅਗਰ ਮੈਂ ਪਿੱਛੇ ਦੀ ਰੇਸ਼ੋ ਲਗਾਵਾਂ ਤੇ ਜਿਹੜਾ ਮੈਂ ਸੈਂਸਸ ਵੀ ਦੇਖਦੀ ਹਾਂ, ਉਹਦੇ ਅਕੋਰਡਿੰਗ ਸਿੱਖ ਵਿਮਨ ਜਿਹੜੀਆਂ ਹੈਗੀਆਂ ਉਹ ਕਾਫੀ ਡਰਿੰਕ ਡਰਾਈਵਿੰਗ ਦੇ ਅੰਦਰ ਕੌਟ ਹੋਈਆਂ। Would you like to share some of those thoughts or your views on that? ਦੇਖੋ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਹਨਾ ਇਹ ਜਿਹੜੀ ਬਿਮਾਰੀ ਹੈ ਅਲਕੋਹਲਿਜ਼ਮ ਦੀ, ਅਲਕੋਹਲਿਜ਼ਮ ਜਾਂ ਐਡਿਕਸ਼ਨ, ਇਹ ਇਕੱਲੇ ਬੰਦਿਆਂ ਤੱਕ ਨਹੀਂ ਸੀਮਤ। ਇਹ ਬੀਬੀਆਂ ਤੱਕ ਵੀ ਸੀ, ਹਨਾ, ਬੀਬੀਆਂ ਨੂੰ ਵੀ ਇਹ ਪ੍ਰੋਬਲਮ ਪੈ ਜਾਂਦੀ ਹੈ ਜਦ ਬਿਮਾਰੀ ਹੈਗੀ ਆ। ਪਰ ਅੱਜ ਕੱਲ੍ਹ ਦੇ ਜਿਹੜੇ ਪ੍ਰੈਸ਼ਰ ਆ, ਤੇ ਜਾਂ ਹੋਰ ਘਰ ਦੇ ਵਿੱਚ ਮੁਸੀਬਤਾਂ, ਜਾਂ ਕਾਰੋਬਾਰ ਦੇ ਵਿੱਚ, ਆਪਣੀਆਂ ਜੋਬਾਂ ਦੇ ਵਿੱਚ ਪ੍ਰੈਸ਼ਰ ਆ, ਤੇ ਉਹ ਕਈ ਨਸ਼ੇ ਵੱਲ ਨੂੰ ਚਲ ਜਾਂਦੇ ਕਿ ਪੀ ਕੇ ਰਿਲੈਕਸ ਹੋਵਾਂਗੇ ਜਾਂ ਉਹ ਭੁੱਲ ਜਾਓਗੇ ਪ੍ਰੋਬਲਮ ਆ। ਪਰ ਅਸੀਂ ਦਸੰਬਰ ਦੀ 15 ਤਰੀਕ ਨੂੰ ਹਾਊਸ ਆਫ ਪਾਰਲੀਮੈਂਟ ਦੇ ਵਿੱਚ ਇੱਕ ਰਿਪੋਰਟ ਲਾਂਚ ਕੀਤੀ ਸੀਗੀ, ਜਿਹੜੀ ਪੰਜਾਬੀਆਂ ਦਾ ਜਿਹੜਾ ਡਰਿੰਕਿੰਗ ਹੈਬਿਟਸ ਸੀਗਾ, ਕਿ ਉਹ ਕਿੰਨੀ ਪੀਂਦੇ ਆ, ਤੇ ਇੱਥੇ ਦੇ ਜਿਹੜੀ ਅਲਕੋਹਲ ਐਂਡ ਡਰੱਗ ਸਰਵਿਸਿਜ਼, ਕਿ ਉਹਨਾਂ ਦੇ ਵਿੱਚ ਕੀ ਕਮਜ਼ੋਰੀਆਂ ਆ ਜਾਂ ਕਿਹੜੀ ਘਾਟ ਸੀਗੀ, ਉਹ ਅਸੀਂ ਰਿਲੀਜ਼ ਕੀਤਾ। ਤੇ ਉਹਦੇ ਵਿੱਚ ਸਾਫ਼ ਸਬੂਤ ਹੋਇਆ ਹੈ ਕਿ ਜਿਹੜੀਆਂ ਔਰਤਾਂ ਆ ਪੰਜਾਬੀ, ਉਹਨਾਂ ਨੇ ਆਪੇ ਆਂਸਰ ਕੀਤਾ। 1000 ਤੋਂ ਵੱਧ ਰਿਸਪੌਂਸ ਆਏ ਸੀਗੇ, ਜਿਨ੍ਹਾਂ ਦੇ ਵਿੱਚੋਂ ਕਾਫੀ ਗਿਣਤੀ ਬੀਬੀਆਂ ਦੀ ਸੀਗੀ। ਤੇ ਉਹਨਾਂ ਦੇ ਵਿੱਚ ਉਹਨਾਂ ਨੇ ਕਲੀਅਰਲੀ ਕਿਹਾ ਕਿ ਅਸੀਂ ਪੀਂਦੀਆਂ ਆ, ਤੇ ਬਹੁਤ ਵੱਧ ਗਿਣਤੀ ਸੀਗੀ। ਨੀਲੀ ਤਕਰੀਬਨ ਹੁਣ ਬਰਾਬਰ ਕੰਮ ਚੱਲਦਾ ਆ ਬੰਦਿਆਂ ਦਾ ਤਾਂ ਤੀਵੀਆਂ ਦਾ। ਸੋ ਮੈਂ ਜਿੱਥੇ ਵੀ ਮੈਨੂੰ ਮੌਕਾ ਮਿਲਦਾ ਆ ਕਿ ਅਸੀਂ ਕਿਤੇ ਇਹ ਨਾ ਸੋਚੋ ਕਿ ਬੰਦਿਆਂ ਤੱਕ ਹੀ ਸੀਮਤ ਹੈ ਇਹ ਪ੍ਰੋਬਲਮ। ਅਤੇ ਜਿਹੜੀ ਸਭ ਤੋਂ ਜ਼ਿਆਦਾ ਫਿਕਰ ਵਾਲੀ ਗੱਲ ਆ, ਉਹ ਇਹ ਹੈਗੀ ਆ ਕਿ ਜੇ ਅੱਜ ਤੋਂ ਅਸੀਂ 10 ਸਾਲ ਅੱਗੇ ਦੇਖੀਏ, ਤਾਂ ਸਾਡੇ ਜਿਹੜੇ ਬੱਚੇ, ਜਿੱਦਾਂ ਮੇਰੇ ਬੱਚੇ ਸੀਗੇ, 7 ਸਾਲ ਦੀ ਮੇਰੀ ਡਾਟਰ ਸੀਗੀ, ਤੇ ਨਹੀਂ ਸੌਰੀ 7 ਸਾਲ ਦਾ ਮੇਰਾ ਬੋਏ ਸੀਗਾ, ਤੇ 13 ਸਾਲ ਦੀ ਕੁੜੀ ਸੀਗੀ, ਰਾਈਟ। ਤੇ ਅੱਜ ਤੋਂ 10 ਸਾਲ ਜੇ ਆਪਾਂ ਗਾਹਾਂ ਅੱਗੇ ਸੋਚੀਏ, ਤੇ ਹੋ ਸਕਦਾ ਦੋਵੇਂ ਪੈਰੈਂਟਸ ਅਲਕੋਹਲਿਕ ਹੋਣਗੇ। ਜਿਸ ਜਿਸ ਤੇਜ਼ੀ ਦੇ ਨਾਲ ਬੀਬੀਆਂ ਪੀਂਦੀਆਂ ਆ, ਤੇ ਜਿੰਨੀ ਪੀਂਦੀਆਂ ਆ, ਤੇ ਇਹ 'ਚ ਕੋਈ ਮੇਰੇ ਹਿਸਾਬ ਦੇ ਵਿੱਚ ਤੇ ਕੋਈ ਇਹ ਵੱਡੀ ਗੱਲ ਨਹੀਂ ਹੈ ਕਿ ਜਿਹੜੇ ਮੇਰੇ ਬੱਚੇ ਸੀਗੇ, ਜਦੋਂ ਮੈਂ ਹਟਿਆ ਸ਼ਰਾਬ ਪੀਣ ਤੋਂ, ਹੋ ਸਕਦਾ ਦੋਵੇਂ ਮਾਪੇ ਅਲਕੋਹਲਿਕ ਹੋ ਸਕਦੇ ਆ। ਜੈਜ਼, ਇਹਦਾ ਕੀ ਰੀਜ਼ਨ ਹੈ ਕਿ ਅੱਜ ਕੱਲ ਵਿਮਨ ਇੰਨੀ ਡਰਿੰਕ 'ਚ ਕਿਉਂ ਪੈ ਰਹੀਆਂ ਨੇ?
What's the reason behind I, it? I don't know. Females, men. From our experience when we go out to visit families, visit addicts, there's a lot of contributing factors. There's peer pressure. There is problems in marriages. There's society as a whole. You know, it's almost fashionable to go out now and drink and get drunk and be. You know, you've seen the videos on TikTok. You've seen them on social media. How some people are, you know, putting, you know, people's own dignity doesn't matter anymore. Some of the videos you see online, you know, if you was in sober, you wouldn't do half of that stuff. So people lose their senses, their dignity when they're doing this. But I think there's a lot of contributing factors. We can't just put it down to one. And I think people need to talk about their issues. They need to talk about their problems. And I think more and more, when the figures that we've seen, the stats, is more and more women in their late 40s and 50s are reaching out for help. So it's a generational thing as well. So when you look back, when you know that generation of the 70s and maybe in the late 60s, women then they were going through a lot more issues then as well. You know, the choices of marriage, there was arranged marriages, there was peer pressure as well. There was all sorts of pressures. But the younger generation nowadays, it seems to be normalized as well. Drinking's quite a normalized in universities, colleges, and you know when children go out to on social evenings, it's just the norm now as well, and we need to change that. It's a very valid point. Do you think is it a norm or is it one's inability to cope with the life pressures and their threshold, how they react to life circumstances, choices they make? And I observe, even looking at the current figures, female tends to drink a lot more comparing to our male counterparts. This is true, and sometimes I feel why this is happening because ਜਿੱਦਾਂ ਸਾਡੇ ਮਦਰ ਸੀਗੇ ਗ੍ਰੈਂਡ ਮਦਰ ਸੀਗੇ ਅਗਰ ਮੈਂ ਉਹਨਾਂ ਨਾਲ ਕੰਪੇਅਰ ਕਰਾਂ ਜਾਂ ਉਹਨਾਂ ਦੇ ਲਾਈਫ ਸਟਾਈਲ ਕੰਪੇਅਰ ਕਰਾਂ they lived in a very pressured home environments and they kind of put everything together. Do you think so economic independence also has a role to play in this? I think ਆਪਾਂ ਇੱਕ ਚੀਜ਼ ਨੂੰ ਨਹੀਂ ਕਹਿ ਸਕਦੇ ਰਾਈਟ ਬਹੁਤ ਬਹੁਤ ਸਾਰੀਆਂ ਚੀਜ਼ਾਂ ਜਿਹਦੇ ਕਰਕੇ ਪਿੰਦੀਆਂ ਬੀਬੀਆਂ ਰਾਈਟ ਐਂਡ ਆਈ ਥਿੰਕ ਇੱਕ ਇਟਸ ਅ ਕੋਪਿੰਗ ਮੈਕੈਨਿਜ਼ਮ ਇਸ ਸੌਖਾ ਨਾ ਅਸੀਂ ਚਾਹੁੰਦੇ ਹਾਂ ਕਿ ਜੇ ਕੋਈ ਸਾਡੀ ਪ੍ਰੋਬਲਮ ਹੋਵੇ ਨਾ ਉਹਦਾ ਹੱਲ ਕੱਲ ਹੋ ਜਾਣਾ ਚਾਹੀਦਾ ਸੀਗਾ ਰਾਈਟ ਅਸੀਂ ਟਾਈਮ ਨਹੀਂ ਦਿੰਦੇ ਵੀ ਡੋਨਟ ਵਾਂਟ ਟੂ ਵਰਕ ਐਟ ਆਰ ਮੈਰਿਜਸ ਐਨੀਮੋਰ ਅਸੀਂ ਕੋਈ ਵੀ ਪ੍ਰੋਬਲਮ ਆ ਅਸੀਂ ਚਾਹੁੰਦੇ ਕਿ ਝੱਟ ਉਹਦਾ ਹੱਲ ਹੋ ਜਾਵੇ right? I think it's very difficult to pinpoint one problem. There's a lot of contributing factors. You've touched upon some of them there. And I think when you look at, like my mother, for instance, she lived with my father who was an alcoholic. But, she never turned to the drink. And I think the society we live in today has become so easy and it's become a coping mechanism for most people. So I think it's easy to go to, and it's sometimes harder to reach out for help. And I think if we can make reaching out for help almost like the norm, then I think some of these people that are struggling today will actually pick up the phone and ask for help. Jazz, when you how young you were when you thought enough is enough, I need to get out of this, and कोई अंदर दी आवाज आई when you stopped drinking? Yeah, it was family pressure that you have to stop this. ਮੈਨੂੰ ਮੈਂ ਦੇਖੋ ਮੇਰੀ ਘਰ ਵਾਲੀ ਨੇ ਮੈਨੂੰ ਘਰੋਂ ਬਾਹਰ ਕੱਢ ਦਿੱਤਾ ਸੀਗਾ ਮੈਂ ਆਪਣੀ ਸਿਸਟਰ ਦੇ ਘਰ ਸੀਗਾ ਸਿਸਟਰ ਦੇ ਘਰ ਰਹਿੰਦਾ ਸੀਗਾ ਸਾਡਾ ਬੜਾ ਨਾਈਸ ਘਰ ਆ ਹਨਾ ਸਾਡਾ ਆਪਣਾ ਘਰ ਆ ਤੇ ਮੈਨੂੰ ਘਰੋਂ ਬਾਹਰ ਕੱਢ ਕੇ ਜਦੋਂ ਮੈਂ ਉੱਥੇ ਆਪਣੀ ਸਿਸਟਰ ਦੇ ਘਰ ਪਿਆ ਸੀਗਾ ਨਾ ਮੈਨੂੰ ਸਵੇਰ ਨੂੰ ਜਦ ਮੈਂ ਸੋਚਦਾ ਸੀਗਾ ਕਿ ਮੇਰਾ ਆਪਣੇ ਬੱਚਿਆਂ ਤੋਂ ਵੀ ਮੈਂ ਦੂਰ ਆ ਤੇ ਮੈਂ ਗੁਰਦੁਆਰਿਆਂ ਦੇ ਵਿੱਚ ਵੀ ਇਨਵੋਲਵ ਸੀਗਾ ਕਮੇਟੀ 'ਚ ਸੀਗਾ ਤਬਲਾ ਵਜਾਦਾ ਰਿਹਾ ਗਿਆਨੀਆਂ ਧਿਆਨੀਆਂ ਦੇ ਨਾਲ ਤੇ ਜਦੋਂ ਮੈਂ ਸੋਚਦਾ ਸੀਗਾ ਕਿ ਦੇਖ ਲੈ ਨਸ਼ੇ ਨੇ ਸ਼ਰਾਬ ਨੇ ਕਿੱਥੇ ਤੱਕ ਮੈਨੂੰ ਪਹੁੰਚਾਤਾ ਤੇ ਮੈਨੂੰ ਚੇਤਾ ਹੈ ਮੈਂ ਜਦੋਂ ਮੈਂ ਆਪਣੀ ਸਿਸਟਰ ਦੇ ਘਰ ਸੀਗਾ ਤੇ ਮੈਂ ਇਹੀ ਸੋਚਿਆ ਕਿ ਬਸ ਹੁਣ ਜੋ ਮਰਜ਼ੀ ਹੋ ਜਾਵੇ ਘਰ ਵਾਲੀ ਭਾਵੇਂ ਮੈਨੂੰ ਛੱਡ ਕੇ ਵੀ ਚੱਲ ਮੈਂ ਹੁਣ ਮੈਂ ਫੈਡ ਅਪ ਜਿਹਾ ਹੋ ਗਿਆ ਸੀ ਜਦ ਤੁਸੀਂ ਕਿਹਾ ਨਾ
ਸਾਡੇ ਉੱਥੇ ਇੱਕ ਕਹਾਵਤ ਹੈ ਨਾ, saying, when you're fed up of being fed up, you know that's a good sign. So that's where I Yeah. was at. So and that's when I decided, even then, ਜਦੋਂ ਮੈਂ ਇਹ ਵੀ ਸੋਚਿਆ ਕਿ ਨਾ ਮੇਰੀ ਹੁਣ ਦੇਖ ਲੈ ਕਿੱਥੇ ਤੱਕ, ਫਿਰ ਵੀ ਮੇਰੀ ਸਿਸਟਰ ਮੈਨੂੰ ਆਪਣੀ ਦੂਜੀ ਭੈਣ ਦੇ ਘਰ ਛੱਡਣ ਗਈ ਸੀਗੀ, ਤੇ ਉੱਥੋਂ ਮੈਂ ਫਿਰ ਵੀ ਮੈਂ ਟਰਾਈ ਕਰਦਾ ਸੀਗਾ ਕਿ ਮੈਨੂੰ ਬਾਹਰ, ਮੈਂ ਬਹਾਨਾ ਬਣਾਈ ਜਾਵਾਂ ਮੈਂ ਗੇੜਾ ਕੱਢਣ ਜਾਣਾ, ਤੇ ਸਿਸਟਰ ਨੇ ਤੇ ਬ੍ਰਦਰ ਇਨ ਲੋ ਨੇ ਮੈਨੂੰ ਰੋਕਿਆ, ਕਹਿੰਦੇ ਨਹੀਂ ਤੂੰ ਹੁਣ ਜਾ ਨਹੀਂ ਸਕਦਾ। ਸੋ ਔਖਾ ਤਾਂ ਮੈਨੂੰ ਹੋਣਾ ਪਿਆ, ਮੈਂ ਨਹੀਂ ਕਹਿੰਦਾ ਵੀ ਨਹੀਂ ਔਖਾ ਹੋਇਆ, ਮੈਂ ਤੇ 3-4 ਵੀਕਾਂ ਮੈਂ ਔਖਾ ਰਿਹਾ, ਪਰ ਜਦੋਂ ਬੰਦੇ ਮੇਰੇ ਅੰਦਰੋਂ ਵੀ ਆਵਾਜ਼ ਆ ਰਹੀ ਸੀਗੀ ਕਿ ਕੀ ਬਣ ਗਿਆ ਮੇਰੀ ਲਾਈਫ ਦਾ, ਕੀ ਸਗਾ ਤੇ ਕੀ ਮੈਂ ਬਣ ਗਿਆ। ਸੋ ਜਦੋਂ ਬੰਦਾ ਅੰਦਰੋਂ ਨਹੀਂ ਆਵਾਜ਼ ਆਉਂਦੀ, ਬੰਦਾ ਆਪ ਨਹੀਂ ਰਿਅਲਾਈਜ਼ ਕਰਦਾ, ਤੁਸੀਂ ਜੋ ਮਰਜ਼ੀ ਕਰੋ। ਹੁਣ ਟੈਲੀਫੋਨ ਆਉਂਦੇ ਸਾਨੂੰ ਕਈ ਮੈਜੋਰਿਟੀ ਉਹ ਮਾਪਿਆਂ ਦੇ ਜਾਂ ਘਰ ਵਾਲਿਆਂ ਦੀਆਂ ਜਾਂ ਘਰ ਵਾਲਿਆਂ ਦੇ ਜਾਂ ਬੱਚਿਆਂ ਦੇ, ਕਿ ਸਾਡਾ ਡੈਡੀ ਪੀਂਦਾ ਜਾਂ ਪੁੱਤ ਪੀਂਦਾ ਆ, ਉਹ ਜਿਹੜੀ ਅਸਲੀ ਜਿਹੜਾ ਐਲਕੋਹਲਿਕ ਹੁੰਦਾ ਜਾਂ ਐਡਿਕਟ ਹੁੰਦਾ, ਉਹਦੇ ਘੱਟ ਆਉਂਦੇ ਆ, ਕਿਉਂਕਿ ਉਹ ਰਿਅਲਾਈਜ਼ ਨਹੀਂ ਕਰਦਾ ਕਿ ਮੇਰੇ 'ਚ ਇਹੋ ਜਿਹੀ ਪ੍ਰੋਬਲਮ ਆ। The kind of a work you do, right? ਤੁਹਾਨੂੰ ਕੀ spark ਕੀਤਾ? Yes, you stopped yourself, but what sparked you to start Sikh Recovery Network? ਇਹ ਮੇਰਾ ਕੋਈ ਇਰਾਦਾ ਨਹੀਂ ਸੀਗਾ, ਜਾਂ ਮੇਰੀ ਕੋਈ ਇਹ ਕੋਸ਼ਿਸ਼ ਨਹੀਂ ਸੀਗੀ ਕਿ ਮੈਂ ਸਿੱਖ ਰਿਕਵਰੀ ਨੈਟਵਰਕ ਜਾਂ ਕਿਸੇ ਦੀ ਮਦਦ ਕਰਾਂ। ਇਹ ਤਾਂ ਮੈਂ ਇਹ ਮਹਾਰਾਜ ਵੱਲੋਂ ਹੀ ਸੀਗਾ, ਕੋਈ ਉਹਨਾਂ ਨੇ ਮੈਨੂੰ ਇਸ ਪਾਸੇ ਲਾਉਣਾ ਸੀਗਾ। ਬਹੁਤ ਮੈਂ ਕਮੇਟੀਆਂ ਦੇ ਵਿੱਚ ਵੀ, ਜਥੇਬੰਦੀਆਂ ਦੇ ਵਿੱਚ ਵੀ ਇਨਵੋਲਵ ਰਿਹਾ, ਤਾਂ ਆਪਣੀ ਜਿੱਤੋਂ ਤਾਂ ਸੇਵਾ ਕਰਦਾ ਸੀਗਾ, ਪਰ ਮੇਰੇ 'ਚ ਈਗੋ ਬਹੁਤ ਸੀਗੀ ਕਿ ਮੈਂ ਕਮੇਟੀ 'ਚ ਆ ਗਿਆ, ਮੈਂ ਕਾਉਂਸਲਰ ਬਣਨ ਲੱਗਾ, ਆਹ ਹੋਣ ਲੱਗਾ, ਤੇ ਉਹ ਈਗੋ ਨੂੰ ਮੈਨੂੰ ਇੱਥੇ ਤੱਕ ਪਹੁੰਚਾਤਾ ਸੀਗਾ, ਰਾਈਟ। ਇਹ ਤਾਂ ਮਹਾਰਾਜ ਵੱਲੋਂ ਹੀ ਹੋ ਗਿਆ, ਤੇ ਮੈਨੂੰ ਨਹੀਂ ਪਤਾ, ਇਹ ਮੇਰੇ ਕਦੇ ਮਨ ਦੇ ਵਿੱਚ ਵੀ ਨਹੀਂ ਸੀਗਾ ਕਿ ਇਹ ਕੰਮ ਕਰਾਂ। ਸਮਾਂ ਕਿ ਮੈਂ ਵੀ ਜਿੱਦਾਂ ਬਹੁਤੇ ਆ ਸ਼ਰਮ ਮੰਨਦਾ ਸੀਗਾ, ਮੈਨੂੰ ਜਿੱਥੇ ਮੈਂ ਗੁਰਦੁਆਰੇ ਦੀ ਕਮੇਟੀ 'ਚ ਰਿਹਾ ਸੀਗਾ, ਮੈਨੂੰ ਉੱਥੇ ਉਸ ਸਟੇਜ ਤੋਂ ਬੋਲਣ ਦਾ ਮੌਕਾ ਮਿਲਿਆ ਪਹਿਲੀ ਵਾਰੀ। ਮੇਰੇ ਕੁਛ ਫਰੈਂਡ ਸੀਗੇ, ਉਹਨਾਂ ਨੇ ਕਮੇਟੀ ਮੈਂਬਰਾਂ ਨੇ ਵੀ ਕਿਹਾ ਵੀ ਤੂੰ ਹੌਸਲਾ ਦਿੱਤਾ ਵੀ ਕੋਈ ਨਹੀਂ, ਇਹ 'ਚ ਕੋਈ ਸ਼ਰਮ ਵਾਲੀ ਗੱਲ ਨਹੀਂ ਵੀ ਤੂੰ ਕਿਸੇ ਦੀ ਹੈਲਪ ਹੋ ਜਾਊਗੀ। ਸੋ ਮੈਂ ਕਦੇ ਇਹ ਨਹੀਂ ਸੀ ਸੋਚਿਆ, ਪਰ ਜਦੋਂ ਮੈਨੂੰ ਇਹ ਹੌਸਲਾ ਮਿਲ ਗਿਆ, ਮੇਰੇ ਬਜ਼ੁਰਗ ਸੀਗੇ, ਜੇ ਸਿਆਣੇ ਸੀਗੇ, ਤੇ ਮੇਰੇ ਨਾਲ ਦੇ ਮੇਰੇ ਦੋਸਤ ਮਿੱਤਰ, ਜਦੋਂ ਉਹਨਾਂ ਨੇ ਇਹ ਹੌਸਲਾ ਦਿੱਤਾ ਕਿ ਕੋਈ ਨਹੀਂ, ਇਹਦੇ 'ਚ ਕੋਈ ਸ਼ਰਮ ਵਾਲੀ ਗੱਲ ਨਹੀਂ ਆ, ਵੀ ਕਿਸੇ ਦਾ ਭਲਾ ਹੀ ਹੋ ਜਾਊਗਾ, ਤੇ ਉੱਥੋਂ ਵੀ ਫਿਰ ਮੈਂ ਜਦੋਂ ਰਿਅਲਾਈਜ਼ ਕੀਤਾ ਵੀ ਠੀਕ ਹੈ। ਸੋ ਤਾਂ ਮੈਂ ਜਿੱਦਾਂ ਮਹਾਰਾਜ ਨੇ ਕਿਰਪਾ ਕੀਤੀ, ਜਿੱਦਾਂ ਤਰੱਕੀ ਬਖਸ਼ੀ ਗਏ, ਤਾਂ ਇੱਥੇ ਤੱਕ ਪਹੁੰਚ ਗਏ। ਜਿਹੜਾ ਅਸੀਂ ਗੱਲ ਕੀਤੀ ਕਮਿਊਨਿਟੀ ਦੀ, did you get any community support ਜਿਸ ਟਾਈਮ ਤੇ ਤੁਸੀਂ ਐਲਕੋਹਲਿਕ ਸੀਗੇ? ਕਮਿਊਨਿਟੀ ਦਾ ਮਾਈਂਡਸੈਟ ਪਰਸਪੈਕਟਿਵ ਤੁਹਾਡੇ ਲਈ ਕੀ ਸੀ? ਤੁਹਾਡੇ ਫੈਮਿਲੀ ਨੇ ਕੀ ਕਮਿਊਨਿਟੀ ਦੀ ਤਰਫੋਂ ਜਿੱਦਾਂ ਸਿੰਗਲ ਆਊਟ ਕਰ ਦਿੱਤਾ ਜਾਂਦਾ ਹੈ? ਵੀ ਆਰ ਵੈਰੀ ਫ੍ਰੈਕਚਰਡ ਕਮਿਊਨਿਟੀ। ਜੇ ਕਿਸੇ ਨਾਲ ਮਾੜਾ ਹੁੰਦਾ ਹੈ, ਅਸੀਂ ਸਪੋਰਟ ਤਾਂ ਨਹੀਂ ਕਰਦੇ ਜ਼ਿਆਦਾਤਰ, ਠੀਕ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨੂੰ ਐਕਸਪਲੋਇਟ ਕੀਤਾ ਜਾਏ। ਉਸ ਟਾਈਮ ਦੇ ਅੰਦਰ ਕੀ ਸਪੋਰਟ ਮਿਲੀ ਜਾਂ ਕੀ ਤੁਹਾਨੂੰ ਚੈਲੰਜਸ ਆਏ? what kind of do you think so people's mindset has changed towards you now? ਦੇਖੋ ਜੀ, ਮੈਂ ਝੂਠ ਨਹੀਂ ਬੋਲਣਾ, ਰਾਈਟ। ਕਮਿਊਨਿਟੀ ਨੇ ਮੈਨੂੰ ਬਹੁਤ ਸਪੋਰਟ ਦਿੱਤੀ, ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦਾ ਹਾਂ, ਰਾਈਟ। ਮੈਂ ਨਹੀਂ ਕਹਿੰਦਾ ਕਿ ਸਾਰਿਆਂ ਨੂੰ ਇਹ ਸਪੋਰਟ ਮਿਲੀ, ਮੇਰੇ ਘਰਦਿਆਂ ਨੇ ਮੇਰੀ ਬਹੁਤ ਸਪੋਰਟ ਕੀਤੀ। ਗੁਰਦੁਆਰੇ ਤੋਂ ਗ੍ਰੰਥੀ ਸਿੰਘ ਆ ਕੇ ਮੈਨੂੰ ਕੋਲ ਬਹਿੰਦੇ ਸੀਗੇ, ਜਿਹੜੇ ਗੁਰਦੁਆਰੇ ਦੇ ਸਿੰਘ ਮੈਨੂੰ ਜਾਣਦੇ ਸੀਗੇ, ਉਹ ਮੇਰੇ ਬੈਡਰੂਮ ਦੇ ਵਿੱਚ ਆ ਕੇ ਮੇਰੀ ਬੈੱਡ 'ਤੇ ਮੇਰੇ ਨਾਲ ਬਹਿ ਕੇ ਉਹ ਕਹਿੰਦੇ ਵੀ ਜਿੱਦਾਂ ਦੀ ਵੀ ਤੈਨੂੰ ਹੈਲਪ ਚਾਹੀਦੀ ਤੂੰ ਦੱਸ, ਅਸੀਂ ਤੇਰੀ ਮਦਦ ਕਰਾਂਗੇ। ਹੁਣ ਵੀ ਕਮਿਊਨਿਟੀ ਨੇ ਬਹੁਤ ਸਪੋਰਟ ਕੀਤੀ, ਗੁਰਦੁਆਰਿਆਂ ਨੇ ਜਿਹੜਾ ਕੰਮ ਅਸੀਂ ਸ਼ੁਰੂ ਕੀਤਾ, ਕਦੇ ਨਾ ਨਹੀਂ ਕੀਤੀ ਸਟੇਜਾਂ ਤੋਂ ਬੋਲਣ ਦੀ। ਸੋ ਮੈਂ ਇਸ ਗੱਲੋਂ ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦਾ, ਕਮਿਊਨਿਟੀ ਦੇ ਵਿੱਚ ਸਪੋਰਟ, ਲੋਕਲ ਖਾਸ ਕਰਕੇ ਮੇਰੇ ਆਪਣੇ ਟਾਊਨ ਦੇ ਵਿੱਚ ਬਹੁਤ ਸਪੋਰਟ ਮਿਲੀ ਆ, ਰਾਈਟ। ਸੋ ਮੈਂ ਤਾਂ ਇਹੀ ਕਹੂੰਗਾ ਕਿ ਜਿਹੜੀ ਤੁਸੀਂ ਗੱਲ ਕਰਦੇ ਐਕਸਪਲੋਇਟ ਕਰਦੇ ਆ, ਹੈ ਨਾ, ਮੇਰੇ ਮਨ ਦੇ ਵਿੱਚ ਸੀਗਾ ਜਦੋਂ ਮੈਂ ਸ਼ਰਾਬ ਛੱਡੀ, ਰਾਈਟ, ਕਿ ਮੈਨੂੰ ਕਮਿਊਨਿਟੀ ਕੀ ਸੋਚੂਗੀ ਮੇਰੇ ਬਾਰੇ, ਹੈ ਨਾ। ਮੇਰੇ ਮਨ ਦੇ ਵਿੱਚ ਇਹ ਡਰ ਸੀਗਾ ਕਿ ਲੈ ਕੇ ਲੋਕਾਂ ਨੇ ਕਹਿਣਾ ਕਿ ਲੈ ਹੁਣ ਗੁਰਦੁਆਰੇ ਮੱਥਾ ਟੇਕਣ ਆਇਆ ਤਾਂ ਹਜੇ ਕੱਲ੍ਹ ਇੱਥੇ ਡਿੱਗਦਾ ਫਿਰਦਾ ਸੀਗਾ, ਰਾਈਟ। ਇਹ ਹਰੇਕ ਦੇ ਮਨ ਦੇ ਵਿੱਚ ਹੈਗਾ ਕਿ ਲੋਕੀ ਕੀ ਕਹਿਣਗੇ, ਰਾਈਟ। ਪਰ ਮੈਂ ਇਹ ਸਾਡੇ ਮਨ ਦੇ ਵਿੱਚ ਇਹ 'ਚ ਕੋਈ ਸ਼ੱਕ ਨਹੀਂ ਹੈ, ਠੀਕ ਨਾ, ਕਿ ਕਈ ਸੋਚਦੇ ਵੀ ਹੋਣਗੇ ਵੀ ਹਜੇ ਪੀ ਜਾਂਦਾ ਆ, ਜੇ ਇਹ ਬੰਦਾ ਕਿੱਦਾਂ ਬਣ ਗਿਆ। ਕਈ ਇੱਦਾਂ ਵੀ ਹੈਗੇ ਜਿੱਥੇ ਤੁਹਾਨੂੰ ਪਿਆਰ ਕਰਨ ਵਾਲੇ ਆ, ਉੱਥੇ ਤੁਹਾਨੂੰ ਝੱਲਦੇ ਵੀ ਨਹੀਂ ਕਈ। ਸੋ ਇਹ ਗੱਲਾਂ ਹੈਗੀਆਂ, ਪਰ ਤੁਸੀਂ ਆਪਣੇ ਆਪ ਲਈ ਕਰਨਾ ਆ। ਤੇ ਮੈਂ ਅੱਜ ਇਹੀ ਕਹਿੰਦਾ ਹੁੰਦਾ ਕਿ ਜੇ ਮੈਂ ਅੱਜ ਇੱਥੇ ਤੱਕ ਪਹੁੰਚ ਸਕਦਾ ਹਾਂ, ਤੇ ਕਿਉਂ ਨਹੀਂ ਹੋਰ ਕੋਈ ਇੱਥੇ ਮੈਂ ਹੁਣ ਬਹੁਤੀਆਂ ਗੱਲਾਂ ਤਾਂ ਮੈਂ ਇੱਥੇ ਤੁਹਾਡੇ ਨਾਲ ਸਾਂਝੀਆਂ ਨਹੀਂ ਕਰ ਸਕਦਾ, ਪਰ ਮੇਰੇ ਘਰਦਿਆਂ ਨੂੰ ਪੁੱਛ ਕੇ ਦੇਖੋ ਮੇਰਾ ਕੀ ਹਾਲ ਸੀਗਾ।
ਓਕੇ। ਤੇ ਹੁਣ ਤੁਸੀਂ ਮੈਨੂੰ ਟੈਲ ਮੀ ਅ ਲਿਟਲ ਬਿਟ ਅਬਾਊਟ the kind of a work you do and what kind of a people you dealing with and are you do you have other people helping you or are you mainly dealing yourself? No, we're supporting anyone who comes forward with any problems with alcohol addiction or drug addiction. ਉਹ ਟੈਲੀਫੋਨ ਰਾਹੀਂ ਸਾਨੂੰ ਫੋਨ ਕਰ ਸਕਦੇ ਆ। ਸਾਡੇ ਵੋਲੰਟੀਅਰ ਜਿਹੜੇ ਇਹਨਾਂ ਰਾਹਾਂ ਚੋਂ ਲੰਘ ਚੁੱਕੇ ਆ, ਸਾਊਥ ਹਾਲ, ਬਰਮਿੰਗਮ, ਲੈਸਟਰ, ਕਵੈਂਟਰੀ, ਡਰਬੀ, ਹੋਰ ਵੀ ਸ਼ਹਿਰਾਂ ਦੇ ਵਿੱਚ, ਲੀਡਸ, ਬ੍ਰੈਡਫੋਰਡ, ਉੱਥੇ ਵੋਲੰਟੀਅਰ ਹੈਗੇ ਜਿਨ੍ਹਾਂ ਨੂੰ ਕਾਫੀ ਚਿਰ ਹੋ ਗਿਆ ਨਸ਼ੇ ਛੱਡੇ ਨੂੰ। ਅਸੀਂ ਜਿਹੜੇ ਲੋਕਲਸ, ਜਿਹੜੇ alcohol and drug services ਆ, ਜਿੱਦਾਂ ਟਰਨਿੰਗ ਪੁਆਇੰਟ, CGL, ਐਕੁਆਰੀਅਸ, ਅਸੀਂ ਉਹਨਾਂ ਦਾ ਵੀ ਸਾਥ ਦਿੰਦੇ ਹਾਂ। ਕਿਉਂਕਿ ਜਿੱਥੇ ਪੰਜਾਬੀਆਂ ਦੀ ਜ਼ਿਆਦਾ ਗਿਣਤੀ ਆ, ਉਹ ਕਈ ਵਾਰੀ ਸਾਨੂੰ ਫੋਨ ਕਰ ਦਿੰਦੇ ਕਿ ਭਾਈ ਆਹ ਪੰਜਾਬੀ ਭੈਣ ਭਰਾ ਆ, ਇਹਨੂੰ ਹੈਲਪ ਚਾਹੀਦੀ ਹੈ, ਇਹਨਾਂ ਨੂੰ ਇੰਗਲਿਸ਼ ਨਹੀਂ ਆਉਂਦੀ। ਸੋ ਅਸੀਂ ਹੋਰ ਵੀ ਸਰਕਾਰ ਦੇ ਨਾਲ ਵੀ ਹੁਣ ਅਸੀਂ ਕੰਸਲਟੇਸ਼ਨ ਕਰਦੇ ਹਾਂ ਕਿ ਕਿੱਥੇ ਕਿੱਥੇ ਇੰਪਰੂਵਮੈਂਟ ਚਾਹੀਦੀ ਆ alcohol and drug services ਦੇ ਵਿੱਚ, ਕਿਉਂਕਿ ਉਹਦੇ ਵਿੱਚ ਬਹੁਤ ਕਮੀ ਆ। ਤੇ ਉਹ ਆਪਣੇ ਜਿਹੜੇ ਸਾਡੀਆਂ ਮੁਸ਼ਕਲਾਂ ਆ ਜਾਂ ਸਾਡੀਆਂ ਮੰਗਾਂ ਆ ਜਾਂ ਸਾਡੇ ਨੀਡਸ ਆ, ਉਹਨੂੰ ਪੂਰੀਆਂ ਨਹੀਂ ਕਰਦੇ, ਤੇ ਉਹ ਵੀ ਸਾਡੇ ਨਾਲ ਹੁਣ ਗੱਲਬਾਤ ਕਰਦੇ ਆ ਤੇ ਕਿੱਥੇ ਉਹ ਇੰਪਰੂਵ ਕਰ ਸਕਦੇ ਆ। ਜਿਹੜਾ ਕਿ ਤੁਸੀਂ ਹੁਣ ਡੀਲ ਵਿਦ ਚਿਲਡਰਨ, ਜਿੱਦਾਂ ਤੁਸੀਂ ਬੱਚਿਆਂ ਨਾਲ ਵੀ ਡੀਲ ਕਰਕੇ ਯੂ ਪਿਓਰਲੀ ਡੀਲ ਵਿਦ ਐਡਲਟਸ? ਬੱਚਿਆਂ ਦੇ ਨਾਲ ਨਹੀਂ ਅਸੀਂ ਡੀਲ ਕਰਦੇ। ਅਸੀਂ ਕਿਉਂਕਿ ਸਾਡੀ ਚੈਰਿਟੀ ਬਹੁਤ ਛੋਟੀ ਆ, ਹੈ ਨਾ। ਮੈਂ ਫੁੱਲ ਟਾਈਮ ਕੰਮ ਕਰਦਾ, ਜਿੰਨੇ ਵੀ ਅਸੀਂ ਹੈਗੇ, ਸਾਡੇ ਕੋਲ ਕੋਈ ਤਨਖਾਹ ਤੇ ਨਹੀਂ ਸੀ ਰੱਖਿਆ ਕੰਮ ਕਰਨੇ ਲਈ, ਅਸੀਂ ਸਾਰੇ ਵੋਲੰਟੀਅਰ। ਪਰ ਇਸ ਸਾਲ ਅਸੀਂ ਕੁਝ ਸੰਸਥਾਵਾਂ ਦੇ ਨਾਲ, ਜਿੱਦਾਂ ਨੌਖਾ ਵਾ, ਉਹਦਾ ਨੈਸ਼ਨਲ ਐਸੋਸੀਏਸ਼ਨ ਆਫ ਚਿਲਡਰਨ ਆਫ alcoholics, ਰਾਈਟ, ਟਰਨਿੰਗ ਪੁਆਇੰਟ, ਰਾਈਟ, ਉਹਨਾਂ ਦੇ ਨਾਲ ਅਸੀਂ ਰਲ ਕੇ ਅਸੀਂ ਟੀਚਰਾਂ ਨੂੰ, ਅਸੀਂ ਜਿੱਥੇ ਸਾਡੇ ਪੰਜਾਬੀ ਫੇਥ ਸਕੂਲ ਆ, ਉਹਨਾਂ ਦੇ ਵਿੱਚ ਵੀ ਜਾ ਕੇ ਸਾਡੀ ਇਹ ਕੋਸ਼ਿਸ਼ ਆ ਹੁਣ ਕਿ ਅਸੀਂ ਉਹਨਾਂ ਨੂੰ ਜਾ ਕੇ ਐਜੂਕੇਟ ਕਰੀਏ ਕਿ ਨਸ਼ਿਆਂ ਬਾਰੇ। Okay. And what do you think? It's very important for you ਕਿ ਜਿੱਦਾਂ ਤੁਸੀਂ ਕਿਹਾ ਮੈਨੂੰ families contact ਕਰਦੀਆਂ ਨੇ, ਠੀਕ ਹੈ, ਪਰ ਜਦ ਤੱਕ ਬੰਦਾ ਆਪ ਨਹੀਂ ਤਿਆਰ ਹੁੰਦਾ, you cannot work, you cannot support. Is that the case? Absolutely, yeah. I think you've got to want to change. There's two things that are really important. You've got to want it and you've got to change. And if you want to change, then you can get sobriety and you can give up the drugs. And I think ਇਹ ਬਹੁਤ ਜ਼ਰੂਰੀ ਹੈ ਕਿ ਜਿਹੜੇ ਬੰਦੇ ਨੂੰ ਪ੍ਰੋਬਲਮ ਹੁੰਦੀ ਨਾ, ਅਸੀਂ ਕਈ ਵਾਰੀ ਮਾਪੇ ਸੋਚ ਲੈਂਦੇ ਜਾਂ ਘਰ ਵਾਲੀਆਂ ਜਾਂ ਘਰ ਵਾਲੇ ਜਾਂ ਬੱਚੇ ਕਿ ਅਸੀਂ ਇਹਨੂੰ ਚੇਂਜ ਕਰ ਦੇਣਾ ਹੈ। ਨਹੀਂ, ਮੈਂ ਇਹ ਕਹਿੰਦਾ ਹੁੰਦਾ ਵੀ ਤੁਸੀਂ ਕਿਸੇ ਵੀ ਨਸ਼ਈ ਨੂੰ ਤੁਸੀਂ ਚੇਂਜ ਨਹੀਂ ਕਰ ਸਕਦੇ, ਉਹ ਆਪਣੇ ਆਪ ਨੂੰ ਚੇਂਜ ਕਰ ਸਕਦਾ। ਤੁਹਾਨੂੰ ਚੇਂਜ ਹੋਣਾ ਪੈਣਾ ਹੈ, ਕਿਉਂਕਿ ਕਈ ਸੋਚਦੇ ਅਸੀਂ ਇਹਨੂੰ ਚੇਂਜ ਕਰ ਲੈਣਾ, ਤਾਂ ਉਹਦੇ ਮਗਰੇ ਲੱਗਦੇ ਰਹਿੰਦੇ ਆ, ਮਗਰ ਪਏ ਰਹਿੰਦੇ, ਤਾਂ ਆਪਣੇ ਆਪ ਨੂੰ ਉਹ ਫਿਰ ਭੁੱਲ ਜਾਂਦੇ ਕਿ ਉਹਨੂੰ ਕਿੰਨੀਆਂ ਪ੍ਰੋਬਲਮ ਹੈ। ਸੋ ਹੁਣ ਅਸੀਂ ਤਾਂ ਫੈਮਿਲੀ ਨੂੰ ਇਹੀ ਕਹਿੰਦੇ ਵੀ ਤੁਸੀਂ ਉਹਨੂੰ ਨਹੀਂ ਚੇਂਜ ਕਰ ਸਕਦੇ, ਤੁਸੀਂ ਆਪ ਚੇਂਜ ਹੋਵੋ, ਤੇ ਤੁਸੀਂ ਇਸ ਬਿਮਾਰੀ ਨੂੰ ਤੁਸੀਂ ਸਮਝੋ, ਤੁਸੀਂ ਅੰਡਰਸਟੈਂਡ ਕਰੋ। ਪਰ ਜਿੰਨਾ ਚਿਰ ਜਿਹੜਾ ਨਸ਼ਈ ਆ, ਐਲਕੋਹਲਿਕ ਆ ਜਾਂ ਡਰਗ ਐਡਿਕਟ ਆ, ਜਿੰਨਾ ਚਿਰ ਉਹ ਨਹੀਂ ਨਾ ਚੇਂਜ ਹੋਣਾ ਚਾਹੁੰਦਾ, ਤੁਸੀਂ 24 ਘੰਟੇ ਉਹਦੇ ਕੋਲ ਬੈਠੇ ਰਹੋ ਤੇ ਉਹ ਨਹੀਂ ਚੇਂਜ ਹੋਣਾ। ਹੁਣ ਜਿੱਦਾਂ ਕਿ ਤੁਸੀਂ ਕਿਹਾ, ਜਿਹੜਾ ਮੈਂ ਕੰਪੇਅਰ ਕਰਾਂ ਤੁਹਾਡਾ ਜਦ ਤੁਸੀਂ ਪੀਣੀ ਸ਼ੁਰੂ ਕੀਤੀ ਉਸ ਟਾਈਮ ਦੇ ਅੰਦਰ ਔਰ ਹੁਣ ਦੇ ਅੰਦਰ, ਡੂ ਯੂ ਥਿੰਕ ਸੋ ਦ ਪ੍ਰੋਬਲਮ ਹੈਜ਼ ਇਨਕਰੀਜ਼ਡ? I think it's a difficult question, really. I wouldn't like to say it's increased or decreased, but I think it's made a lot easier and it's a lot more accessible. It's I just think it's more socially accepted, right? And ਮੈਂ ਫੈਮਿਲੀ ਦੇ ਗਿਆ ਸੀਗਾ ਤੇ ਮੁੰਡਾ ਉਹਨਾਂ ਦਾ ਸ਼ਰਾਬ ਪੀਂਦਾ ਸੀਗਾ ਤੇ ਉਹ ਬਾਹਰ ਜਾਣ ਜੋਗਾ ਤਾਂ ਸੀਗਾ ਨਹੀਂ। ਜਦੋਂ ਉਹਨੂੰ ਮੈਂ ਪੁੱਛਿਆ ਵੀ ਤੂੰ, ਉਹ ਕਹਿੰਦਾ ਮੈਂ ਡਿਲੀਵਰ ਆਰਡਰ ਕਰਕੇ ਕਹਿੰਦਾ ਮੈਂ ਮੰਗਾਉਂਦਾ ਹਾਂ ਹੁਣ। ਤੇ ਹੁਣ ਇੰਨੀ ਸੌਖੀ ਹੋ ਗਈ ਆ ਵੀ ਤੁਸੀਂ ਘਰ ਬੈਠੇ ਪੇਟੀ ਦੀਆਂ ਪੇਟੀਆਂ ਤੁਸੀਂ ਮੰਗਾ ਸਕਦੇ ਆਪਣੇ ਘਰ ਨੂੰ, right? So it's just become far too easy now, and people just don't want to work at their problems. They don't want to, ਜਿਹੜੀਆਂ traumas ਹੁੰਦੇ ਜਾਂ ਬਚਪਨ ਦੇ ਵਿੱਚ ਹੁੰਦਾ ਕੋਈ ਗੱਲ, ਬੰਦਾ ਕਈ ਵਾਰੀ ਉਹਨੂੰ ਉੱਧਰ ਜਾਣਾ ਨਹੀਂ ਚਾਹੁੰਦਾ ਕਰਕੇ ਉਸ ਸਮੇਂ ਦੇ ਵਿੱਚ ਉਹਨੂੰ ਦੁੱਖ ਸਕਦਾ। ਪਰ ਜਿੰਨਾ ਚਿਰ ਅਸੀਂ ਉਹਨਾਂ ਚੀਜ਼ਾਂ ਨੂੰ ਉਹਦੇ ਖੁੱਲ੍ਹ ਕੇ ਗੱਲਬਾਤ ਨਹੀਂ ਕਰਦੇ, ਉਹਨਾਂ ਚਿਰ ਸਾਨੂੰ ਸਕੂਨ ਨਹੀਂ ਮਿਲਦਾ। We don't get no comfort. ਜਦੋਂ ਉਹ ਗੱਲਾਂ, I was the same, right? ਮੈਨੂੰ ਵੀ ਉਹ ਗੱਲਾਂ ਜਿਹੜੀਆਂ ਮੈਨੂੰ ਚੁੱਭਦੀਆਂ ਸੀਗੀਆਂ ਜਾਂ ਮੈਨੂੰ ਨਹੀਂ ਚੰਗੀਆਂ ਲੱਗਦੀਆਂ ਸੀਗੀਆਂ,
ਜਾਂ ਮੈਨੂੰ ਪਤਾ ਸਗੋਂ ਉਹਨਾਂ ਨੇ ਮੈਨੂੰ ਉਪਸੈਟ ਕਰਨਾ ਸੀਗਾ, ਜਿੰਨਾ ਚਿਰ ਮੈਂ ਗੱਲਾਂ ਨਹੀਂ ਕੀਤੀਆਂ ਤੇ ਮੈਨੂੰ ਉਹਨਾਂ ਚਿਰ ਸਕੂਨ ਜਿਹਾ ਨਹੀਂ ਮਿਲਿਆ, ਉਹਨਾਂ ਚਿਰ ਮੈਂ ਹੌਲਾ ਨਹੀਂ ਹੋਇਆ। Do you think so? Jida, communication is very important within the families, within your relationships, because ਜਿੱਦਾਂ ਕਿ ਤੁਸੀਂ ਕਿਆ ਗੱਲਬਾਤ ਨਹੀਂ ਕਰਦੇ, ਤੁਸੀਂ ਲਗਾ ਲਓ ਵਰਕ ਪ੍ਰੈਸ਼ਰ, ਲਾਈਫ ਸਟਾਈਲ ਜਾਂ ਫੈਮਿਲੀ ਡਾਇਨਾਮਿਕਸ, ਇਹ ਜਿਹੜੇ ਕੰਟਰੀਬਿਊਟਰੀ ਫੈਕਟਰਸ ਨੇ ਵਨ ਟੂਵਰਡ ਲਾਈਕ ਜਿੱਦਾਂ ਇੱਕ ਆਪਣੇ ਆਪ ਨੂੰ ਜਿੱਦਾਂ ਐਲਕੋਹਲ ਦੀ ਤਰਫ ਚਲੇ ਜਾਂਦੇ ਆ ਬੱਚੇ, ਡਰੱਗਸ ਜਾਂ ਐਡਿਕਸ਼ਨ ਦੇ ਤਰਫ, ਕਿਉਂਕਿ ਕਿਤੇ ਨਾ ਕਿਤੇ ਉਹਨਾਂ ਨੂੰ ਫੈਮਿਲੀ ਦੀ ਜਿਹੜੀ ਉਹ ਅਟੈਂਸ਼ਨ ਹੈ ਜਾਂ ਫੈਮਿਲੀ ਤੋਂ ਜਿਹੜੀ ਉਹਨਾਂ ਨੂੰ ਸਪੋਰਟ ਚਾਹੀਦੀ ਹੈ ਉਹ ਨਹੀਂ ਮਿਲਦੀ, ਔਰ ਇਜ਼ देयर fear, that's why they go and look towards solutions in alcohol and drugs. I think ਜਿਹੜੀ ਕਮਿਊਨੀਕੇਸ਼ਨ ਹੈ, ਗੱਲਬਾਤ ਕਰਨੀ ਬਹੁਤ ਜ਼ਰੂਰੀ ਆ। I'd say it's one of the most important things। ਅਸੀਂ ਜਿਹੜੀਆਂ ਮੀਟਿੰਗਾਂ ਵੀ ਕਰਦੇ ਹਾਂ, ਇੱਕ ਕਿਸਮ ਦੀ ਕਮਿਊਨੀਕੇਸ਼ਨ ਹੈ, ਇੱਕ ਭਾਈਚਾਰਾ ਬਣ ਗਿਆ ਸਾਡਾ, ਅਸੀਂ ਇੱਕ ਦੂਜੇ ਦੇ ਨਾਲ ਆਪਣੇ ਦੁੱਖ ਸੁੱਖ ਸਾਂਝੇ ਕਰਦੇ ਹਾਂ, ਰਾਈਟ। ਸੋ ਉਹਦੇ ਵਿੱਚ ਸਾਨੂੰ ਇੱਕ ਦੂਜੇ ਤੋਂ ਅਸੀਂ ਲਰਨ ਕਰਦੇ ਹਾਂ, ਇੱਕ ਦੂਜੇ ਨੂੰ ਮਤਲਬ ਸਾਨੂੰ ਦੂਜੇ ਨੂੰ ਦੇਖ ਕੇ ਪਤਾ ਲੱਗ ਜਾਂਦਾ ਕਿ ਮੈਂ ਇਕੱਲਾ ਨਹੀਂ ਹਾਂ, ਇਹਨੂੰ ਵੀ ਆਹ ਪ੍ਰੋਬਲਮ ਹੈ ਜਾਂ ਇਹਨੂੰ ਮੇਰੇ ਨਾਲੋਂ ਜ਼ਿਆਦਾ ਆ। ਸੋ ਕਮਿਊਨੀਕੇਸ਼ਨ ਬਹੁਤ ਵੱਡੀ ਚੀਜ਼ ਆ। ਘਰਾਂ ਦੇ ਵਿੱਚ ਅਸੀਂ ਇੱਕ ਦੂਜੇ ਨਾਲ ਗੱਲਬਾਤ ਬਹੁਤ ਘੱਟ ਕਰਦੇ ਹਾਂ। ਅਸੀਂ ਕਈ ਆਪਣੇ ਘਰਦਿਆਂ ਦੇ ਨਾਲ ਜੱਕਦੇ ਜਾਂ ਡਰਦੇ ਗੱਲ ਕਰਕੇ ਰਾਜੀ ਨਹੀਂ ਹਾਂ। ਆਪਣੀ ਕਮਿਊਨਿਟੀ ਦੇ ਵਿੱਚ ਅਸੀਂ ਕਿਸੇ ਦੇ ਨਾਲ ਗੱਲ ਕਰਕੇ ਰਾਜੀ ਨਹੀਂ ਕਿ ਸਾਨੂੰ ਜੱਜ ਕਰਨਾ, ਕੀ ਸੋਚੂਗੇ, ਸਾਨੂੰ ਐਵੇਂ ਲੇਬਲ ਲਾ ਦੋਗੇ। ਇਹ ਗੱਲਾਂ ਬਹੁਤ ਆ। ਸੋ ਜਿਹੜੀ ਕਮਿਊਨੀਕੇਸ਼ਨ ਦੇ ਸਾਨੂੰ, ਚਲੋ ਜੇ ਤੁਸੀਂ ਹਰੇਕ ਦੇ ਨਾਲ ਨਹੀਂ ਕਰ ਸਕਦੇ, ਜਿਹੜੀਆਂ ਹੁਣ ਮੀਟਿੰਗਾਂ ਹੁੰਦੀਆਂ ਇਕੱਲੀਆਂ ਸਾਡੀਆਂ ਨਹੀਂ, ਜਿਹੜੀਆਂ ਅਸੀਂ ਗੁਰਦੁਆਰਿਆਂ 'ਚ ਜਾਂ ਲੈਸਟਰ ਜਾਂ ਕੁਇੰਟਰੀ ਜਾਂ ਸਾਊਥ ਹਾਲ, ਬਰਮਿੰਘਮ ਕਰਦੇ, ਰਾਈਟ। ਹੋਰ ਵੀ ਆ ਐਲਕੋਹਲਿਕਸ ਅਨੋਨਿਮਸ, ਨਾਰਕੋਟਿਕਸ ਅਨੋਨਿਮਸ, ਇੱਕ ਸਪੋਰਟ ਗਰੁੱਪ ਬਣ ਗਏ ਤੇ ਉੱਥੇ ਗੱਲ ਕਰਦੇ ਆ। ਤੇ ਜਦੋਂ ਮੈਨੂੰ ਚੇਤਾ, ਜਦੋਂ ਮੈਂ ਆਪਣੀ ਪਹਿਲੀ ਮੀਟਿੰਗ ਦੇ ਵਿੱਚ ਗਿਆ 2009 ਦੇ ਵਿੱਚ, ਜਦੋਂ ਮੈਨੂੰ 7 ਜਾਣੇ ਸੀ ਬੈਠੇ ਸੀਗੇ, ਤੇ ਉਹ 7 ਨੇ ਜਦੋਂ ਆਪਣੀ ਗੱਲ ਕੀਤੀ ਤੇ ਜਦੋਂ ਮੇਰੀ ਵਾਰੀ ਆਈ ਗੱਲ ਕਰਨ ਨੂੰ, ਮੇਰਾ ਮਨ ਭਰ ਗਿਆ। ਮੈਂ ਇੰਨਾ ਰੋਇਆ ਹੀ ਨਹੀਂ ਜਿੰਨਾ ਮੈਂ ਉਦਣ ਮੈਂ ਰੋਇਆ। ਮੈਨੂੰ ਚੇਤਾ ਹੀ ਨਹੀਂ ਸੀਗਾ ਮੈਂ ਕਿੰਨਾ ਕਿ ਦਿਲੋਂ ਮੈਂ ਐਕਚੁਅਲੀ ਦਿਲੋਂ ਰੋਇਆ, ਕਿਉਂਕਿ ਮੈਨੂੰ 6-7 ਜਾਣੇ ਸੀਗੇ ਜਿਹੜੇ ਮੇਰੀ ਬਿਮਾਰੀ ਨੂੰ ਸਮਝ ਸਕੇ। ਮੇਰੇ ਘਰ ਦੇ ਮੈਨੂੰ ਪੁੱਛਦੇ ਰਹਿੰਦੇ ਸੀ ਕਿ ਤੂੰ ਕਿਉਂ ਪੀਂਦਾ, ਕੀ ਬਿਮਾਰੀ ਹੈ ਤੈਨੂੰ, ਪਰ ਮੇਰੇ ਕੋਲ ਉਹ ਆਨਸਰ ਨਹੀਂ ਸੀਗੇ, ਨਾ ਮੇਰੇ ਘਰਦਿਆਂ ਨੇ ਕਦੇ ਸਮਝ ਨਾ ਸਕਾ ਕਿਉਂ ਮੈਂ ਪੀਂਦਾ। ਜਦੋਂ ਉਹਨਾਂ ਦੀ ਮੈਂ ਗੱਲਬਾਤ ਸੁਣੀ ਤੇ ਆਪਣੀ ਕੀਤੀ, ਉਹਨਾਂ ਨੇ ਉਸੇ ਵੇਲੇ ਮੈਨੂੰ ਸਮਝ ਲਿਆ, ਮੈਂ ਵੀ ਉਹਨਾਂ ਨੂੰ ਸਮਝ ਗਿਆ। ਸੋ ਇਹ ਗੱਲਬਾਤ ਹੈ ਨਾ, ਇੱਕ ਥੈਰੇਪੀ ਆ। ਤੇ ਤੁਸੀਂ ਇਹਨਾਂ ਮੀਟਿੰਗਾਂ ਦੇ ਵਿੱਚ ਜਾਓ, ਇਹ ਮੁਫਤ ਆ, ਨਾਲੇ ਫ੍ਰੀ ਆ, ਕੋਈ ਤੁਹਾਡੇ ਤੋਂ ਪੈਣੀ ਨਹੀਂ ਲੈਂਦਾ, ਰਾਈਟ। ਸੋ ਮੈਂ ਤਾਂ ਇਹੀ ਕਹੂੰਗਾ ਕਿ ਇਹਨਾਂ ਮੀਟਿੰਗਾਂ ਦਾ ਫਾਇਦਾ ਲਓ। ਦੇਖੋ ਜੀ, ਸਾਡੇ ਗੁਰਦੁਆਰੇ ਨੇ ਹੁਣ ਇਹ ਮੀਟਿੰਗਾਂ ਗੁਰਦੁਆਰਿਆਂ ਦੇ ਵਿੱਚ ਕਰਨ ਦਾ ਮੌਕਾ ਦਿੱਤਾ ਆ। ਇੱਕ ਐਸਾ ਸਮਾਂ ਸੀਗਾ, ਜੇ ਅਸੀਂ ਕਹਿ ਦਈਏ ਨਾ ਤਾਂ ਗੁਰਦੁਆਰੇ ਦੇ ਕਮੇਟੀ ਵਾਲਿਆਂ ਨੇ ਕਹਿਣਾ ਜੇ ਦੌੜ ਜਾ ਇੱਥੋਂ, ਕਿ ਤੂੰ ਇੱਥੇ ਸ਼ਰਾਬੀ ਕਬਾਬੀ ਨੂੰ ਲਿਆਉਣਾ ਹੈ। ਸੋ ਮੈਂ ਸਮਝਦਾ ਕਿ ਸਾਡੀ ਕਮਿਊਨਿਟੀ, ਗੁਰਦੁਆਰੇ ਦੇ ਪ੍ਰਬੰਧਕ ਅੱਜ ਸਮਝ ਗਏ ਆ ਕਿ ਸਾਡੇ ਸਮਾਜ ਦੇ ਵਿੱਚ ਇੱਕ ਪ੍ਰੋਬਲਮ ਆ, ਬਹੁਤ ਵੱਡੀ ਪ੍ਰੋਬਲਮ ਆ, ਤੇ ਕੁਛ ਕਰਨ ਲਈ ਤਿਆਰ ਆ ਉਹ। ਸੋ ਜਿਹੜੀ ਗੱਲਬਾਤ ਕਰਨੀ, ਕਮਿਊਨੀਕੇਸ਼ਨ, ਇਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ। What message you would like to give it to my viewers? I'll just say, don't feel alone. You're not alone. If you're struggling with alcohol or drug addiction, pick up the phone and ask for help. And ਜਿਹੜੇ ਘਰ ਦੇ ਆ, ਮੈਂ ਉਹਨਾਂ ਨੂੰ ਇਹੀ ਕਹੂੰਗਾ ਕਿ ਭਾਈ, ਸਾਡੇ ਨਾ ਪੰਜਾਬੀ, ਤੁਸੀਂ ਪਹਿਲਾਂ ਵੀ ਗੱਲ ਕੀਤੀ ਹੈ, ਠੀਕ ਨਾ, ਕਿ ਅਸੀਂ, ਮੈਂ ਤਾਂ ਕਹੂੰਗਾ ਪੰਜਾਬੀ ਜਿਹੜੀ ਬੋਲੀ ਹੈ ਬਹੁਤ ਪਿਆਰੀ ਹੈ। ਇਹ ਤੋਂ ਪਿਆਰੀ ਕੋਈ ਜ਼ੁਬਾਨ ਹੋਣੀ ਨਹੀਂ, ਪਰ ਇਹਦੇ ਜਿੰਨੀ ਰੁੱਖੀ ਵੀ ਜ਼ੁਬਾਨ ਕੋਈ ਹੈ ਨਹੀਂ। ਅਸੀਂ ਨਾ ਕਈ ਵਾਰੀ ਗੱਲ ਕਰਨ ਲੱਗੇ ਬੰਦੇ ਨੂੰ ਚੀਰ ਕੇ ਰੱਖ ਦਿੰਦੇ ਹਾਂ। ਸੋ ਘਰਦਿਆਂ ਨੂੰ ਵੀ ਮੈਂ ਇਹੀ ਬੇਨਤੀ ਕਰੂੰਗਾ, ਰਾਈਟ, ਕਿ ਪਿਆਰ ਦੇ ਨਾਲ ਤੁਸੀਂ, ਹੈ ਨਾ, ਜੇ ਮੈਨੂੰ ਪਤਾ ਵੀ ਦੁਖੀ ਹੁੰਦੇ ਤੁਸੀਂ, ਜੇ ਹੁਣ ਕਈਆਂ ਨੂੰ ਮੈਂ ਕਹਿੰਦਾ ਵੀ ਪੁੱਤ ਇਹਨੂੰ ਕਿੱਦਾਂ ਮੈਂ ਪਿਆਰ ਦੇ ਨਾਲ ਕਹਾਂ, ਇਹ ਤਾਂ ਬੋਲਦਾ ਹੀ ਬਹੁਤ ਭੈੜਾ ਆ, ਰਾਈਟ। ਪਰ ਜੇ ਨਾ ਅਸੀਂ ਕਿਸੇ ਬੰਦੇ ਨੂੰ ਹੀਲ ਕਰਨਾ ਆ, ਉਹਨੂੰ ਅਸੀਂ ਆਪਣੇ ਪਿਆਰ ਦੇ ਨਾਲ ਆਪਾਂ ਉਹਨੂੰ ਸਮਝਾ ਸਕਦੇ ਹਾਂ। Your words and your language are going to be the first healing process for that person। ਸੋ ਮੈਂ ਇਹੀ ਕਹੂੰਗਾ ਕਿ ਪਲੀਜ਼ ਘਰਦਿਆਂ ਨੂੰ ਵੀ ਉਨਾ ਹੀ ਜ਼ਰੂਰੀ ਆ, ਤੇ ਜਿਹੜਾ ਬੰਦਾ ਨਸ਼ਈ ਆ, ਕਿ ਟੈਲੀਫੋਨ ਕਰੋ,
ਸਮਝੋ ਇਸ ਬਿਮਾਰੀ ਨੂੰ। ਤਾਂ ਜਿਸ ਤਰ੍ਹਾਂ ਮੈਂ ਕਿਹਾ ਲੈਸਟਰ, ਕੁਐਂਟਰੀ, ਬਰਮਿੰਗਮ, ਸਾਊਥ ਹਾਲ, ਇਹ ਮੀਟਿੰਗਾਂ ਹੁੰਦੀਆਂ ਹੈ, ਡਰਬੀ ਹੁੰਦੀਆਂ ਆ, ਤੇ ਤੁਸੀਂ ਤੁਹਾਨੂੰ ਇੱਥੋਂ ਹੈਲਪ ਮਿਲ ਸਕਦੀ ਆ। ਗੱਲਬਾਤ ਕਰੋ ਇੱਕ ਦੂਜੇ ਦੇ ਨਾਲ, ਡਰੋ ਨਾ। ਤੁਹਾਨੂੰ ਕੋਈ ਨਹੀਂ ਕਹਿੰਦਾ ਕਿ ਇੱਥੇ ਪੀਬੀਸੀ ਤੇ ਚੈਨਲ ਤੇ ਆ ਕੇ ਤੁਸੀਂ ਬਹਿ ਕੇ ਆਪਣੇ ਦੁੱਖ ਸੁੱਖ ਫੋਲਣ ਲੱਗ ਪਓ। ਇਹਨਾਂ ਮੀਟਿੰਗਾਂ ਦੇ ਵਿੱਚ ਆ ਜਾਓ, ਤੇ ਸਾਰੀ ਗੱਲ ਜਿਹੜੀ ਹੁੰਦੀ ਹੈ ਕੌਨਫੀਡੈਂਸ਼ੀਅਲ ਆ, ਕਿਸੇ ਦੀ ਅਸੀਂ ਗੱਲਬਾਤ ਬਾਹਰ ਨਹੀਂ ਕਰਦੇ। ਸਾਡੀ ਮੇਰੀ ਰਿਸ਼ਤੇਦਾਰੀ 'ਚੋਂ ਕਈ ਆਏ ਆ, ਉਹਨਾਂ ਨੇ ਹੈਲਪ ਲਈ ਆ, ਤੇ ਕਦੇ ਕਿਸੇ ਦੀ ਗੱਲ ਨਹੀਂ ਬਾਹਰ ਕੀਤੀ। ਸੋ ਇਹ ਸਾਰਾ ਕੁਝ ਕੌਨਫੀਡੈਂਸ਼ੀਅਲ ਹੁੰਦਾ ਆ। ਸੋ ਮੈਂ ਤਾਂ ਇਹੀ ਕਹੂੰਗਾ, ਡਰੋ ਨਾ, ਝੁਕੋ ਨਾ। ਤੇ ਜਿਹੜੇ 3 ਲਫ਼ਜ਼ਾਂ ਨੇ ਸਾਡੀ ਕਮਿਊਨਿਟੀ ਨੂੰ ਅੱਗੇ ਵਧਣ ਤੋਂ ਰੋਕਿਆ ਆ, ਜਾਂ ਠੀਕ ਹੋਣ ਤੋਂ ਰੋਕਿਆ ਆ, ਲੋਕੀ ਕੀ ਕਹਿਣਗੇ, ਉਹਨਾਂ ਤੋਂ ਬਚੋ। ਕਿਉਂਕਿ ਅਸੀਂ ਆਪਣੇ ਕਈ ਉਹ ਪੁੱਤ ਮਰਦੇ ਦੇਖ ਲਏ ਆ, ਲੋਕਾਂ ਤੋਂ ਡਰਦਿਆਂ ਨੇ, ਕਿ ਲੋਕੀ ਕੀ ਕਹਿਣਗੇ, ਰਾਈਟ। ਤੇ ਜੇ ਅਸੀਂ ਪਹਿਲਾਂ ਸਮਝ ਜਾਂਦੇ, ਤੇ ਹੋ ਸਕਦਾ ਉਹ ਕਈ ਉਹ ਜਿਹੜੇ ਹੈਲਪ ਉਹਨਾਂ ਨੂੰ ਸ਼ਾਇਦ ਮਿਲ ਸਕਦੀ ਸੀਗੀ। ਪਰ ਲੋਕੀ ਕੀ ਕਹਿਣਗੇ, ਇਹਨਾਂ ਤੋਂ ਬਚੋ। Thank you so much for joining me this evening, Jazz. Viewers, I hope like कोई भी ਤੁਹਾਡੀ ਕੋਈ feedback ਹੋਏ, would you like to ask any questions, please kindly contact the channel. Next week ਆਵਾਂਗੀ ਇੱਕ ਨਵੇਂ guest ਦੇ ਨਾਲ। See you week, until then, ਸਤਿ ਸ਼੍ਰੀ ਅਕਾਲ। Thank you, Jazz. ਥੈਂਕ ਯੂ, ਸਤਿ ਸ਼੍ਰੀ ਅਕਾਲ ਜੀ।